जिंदगी एक एहसास है, टूटे दिल की कोई प्यास है। ਲਾਈਵ ਟਾਕ ਐਟ 8 PM 'ਚ ਸਭ ਦਾ ਸਵਾਗਤ। ਦੋਸਤੋ, ਮੈਂ ਸੁਣ ਰਿਹਾ ਸੀ ਹਿੰਦੀ ਗਾਣੇ, ਅਤੇ ਹਿੰਦੀ ਗਾਣਿਆਂ ਤੋਂ ਬੈਟਰ ਆਪਸ਼ਨ ਨਹੀਂ ਜੇ ਤੁਸੀਂ ਆਪਣੇ ਮਾਈਂਡ ਨੂੰ ਥੋੜ੍ਹਾ ਜਿਹਾ ਰਿਲੈਕਸ ਕਰਨਾ ਹੋਏ, ਥੋੜ੍ਹਾ ਜਿਹਾ ਐਂਟਰਟੇਨ ਕਰਨਾ ਹੋਏ। ਕਿਉਂਕਿ ਮੇਰੀ ਆਦਤ ਆ, ਮੈਂ ਸ਼ੁਰੂ ਤੋਂ ਹੀ ਹਿੰਦੀ ਗਾਣੇ ਸੁਣਦਾ ਰਿਹਾ, ਹਿੰਦੀ ਮੂਵੀਜ਼ ਦੇਖਦਾ ਰਿਹਾ। ਹਿੰਦੀ ਮੂਵੀਜ਼ ਵੀ ਇਸ ਤਰ੍ਹਾਂ ਹੀ ਆ ਜਿਸ ਤਰ੍ਹਾਂ ਕੋਈ ਆਪਣੀ, ਜਿਸ ਤਰ੍ਹਾਂ ਲੋਕ ਹੁੰਦੇ ਨੇ ਇਸ ਤਰ੍ਹਾਂ ਬੰਦੇ ਨੂੰ ਫੀਲ ਹੋਣ ਲੱਗ ਜਾਂਦਾ ਹੈ ਜਦੋਂ ਆਪਾਂ ਕੋਈ ਓਲਡ ਹਿੰਦੀ ਮੂਵੀਜ਼ ਦੇਖਦੇ ਹਾਂ। ਚਲੋ ਅੱਜ ਦੀ ਆਪਾਂ ਗੱਲ ਕਰੀਏ। ਅੱਜ ਆਪਣਾ ਵਿਸ਼ਾ ਹੈ ਥਿੰਕਿੰਗ। ਮੀਨਜ਼ ਜਿਹੜੇ ਆਪਾਂ ਜੋ ਵੀ ਆਪਾਂ ਥਿੰਕ ਕਰਦੇ ਹਾਂ, ਮੀਨਜ਼ ਉਹ ਕਿਸ ਤਰੀਕੇ ਨਾਲ ਆਪਣੀ ਲਾਈਫ 'ਤੇ ਇਫੈਕਟ ਹੁੰਦਾ। ਜਿਸ ਤਰ੍ਹਾਂ ਆਪਣੀ ਇੱਕ ਫੈਮਿਲੀ ਆ, ਫੈਮਿਲੀ ਦੇ ਵਿੱਚ ਕੀ ਹੁੰਦਾ ਕਿ ਮੀਨਜ਼ ਜੋ ਆਪਣੇ ਪੇਰੈਂਟਸ ਨੇ, ਕੋਲੀਗਸ ਨੇ, ਉਹਨਾਂ ਨੇ ਜੋ ਵੀ ਆਪਣਾ ਲਾਈਫ ਐਕਸਪੀਰੀਅੰਸ ਕੀਤਾ ਹੁੰਦਾ, ਜੋ ਵੀ ਉਹਨਾਂ ਨੇ ਆਪਣਾ ਦੇਖਿਆ ਹੁੰਦਾ, ਉਸ ਹਿਸਾਬ ਨਾਲ ਹੀ ਉਹ ਸੋਚਦੇ ਨੇ। ਅਤੇ ਜਿਹੜੇ ਜੋ ਆਪਣੀ ਜਨਰੇਸ਼ਨ ਹੈ, ਉਹ ਮੀਨਜ਼ ਜਿਹੜੇ ਆਪਾਂ ਕੰਮ ਕਰਦੇ ਹਾਂ, ਉਹਨਾਂ ਦੇ ਕੰਮ ਹੁਣ ਅੱਜ ਕੱਲ੍ਹ ਥੋੜ੍ਹੇ ਡਿਫਰੈਂਟ ਨੇ ਪੁਰਾਣੇ ਸਮੇਂ ਨਾਲੋਂ। ਐਜੂਕੇਸ਼ਨ ਨੂੰ ਵੀ ਇੱਕ ਉਹ ਡਿਫਰੈਂਟ ਵੇ ਨਾਲ ਅਪਰੋਚ ਕਰਦੇ ਨੇ। ਉਹ ਮੀਨਜ਼ ਆਪਣੇ ਬ੍ਰੇਨ 'ਚ ਇਹ ਗੱਲਾਂ ਵੀ ਨਹੀਂ ਰੱਖਣਾ ਪਸੰਦ ਕਰਦੇ ਕਿ ਅਸੀਂ, ਸਾਡੇ ਕੋਲ ਕੋਈ ਨੌਕਰੀ ਦੀ ਗੱਲ ਕਰੋ। ਇਸ ਤਰੀਕੇ ਨਾਲ ਕੀ ਹੁੰਦਾ ਕਿ ਇਹ ਚੀਜ਼ਾਂ ਥੋੜ੍ਹਾ ਜਿਹਾ ਕਿਆ ਹੁੰਦਾ, ਇੱਥੇ ਥੋੜ੍ਹਾ ਜਿਹਾ ਮਿਸਕਮਿਊਨੀਕੇਸ਼ਨ ਗੈਪ ਬਣਦਾ, ਅਤੇ ਥੋੜ੍ਹਾ ਜਿਹਾ ਕਹਿ ਲਓ ਕਿ ਫੈਮਿਲੀ ਦੇ ਵਿੱਚ ਆਪਣੇ ਇੱਕ ਟੈਨਸ਼ਨ ਵਾਲਾ ਮਾਹੌਲ ਜਿਹਾ ਬਣਿਆ ਰਹਿੰਦਾ। ਜਿਹੜੇ ਆਪਣੇ ਕੋਲੀਗਸ ਹੁੰਦੇ ਨੇ, ਪੇਰੈਂਟਸ ਹੁੰਦੇ ਨੇ, ਉਹ ਇਹ ਚਾਹੁੰਦੇ ਨੇ ਕਿ ਜੋ ਅਸੀਂ ਸੋਚ ਰਹੇ ਹਾਂ ਉਹੀ ਸਾਡੇ ਜਿਹੜੇ ਚਿਲਡਰਨ ਆ, ਉਹ ਜਿਹੜੇ ਯੰਗਸਟਰ ਨੇ, ਟੀਨਸ ਨੇ, ਉਸ ਤਰੀਕੇ ਨਾਲ ਸੋਚਣ। ਅਤੇ ਯੰਗਸਟਰ ਕਹਿੰਦੇ ਨੇ ਕਿ ਜੋ ਅਸੀਂ ਸੋਚ ਰਹੇ ਹਾਂ ਉਹ ਅੱਜ ਦੇ ਹਿਸਾਬ ਨਾਲ ਇਸੇ ਤਰੀਕੇ ਨਾਲ ਹੀ ਸੋਚਿਆ ਜਾ ਸਕਦਾ। ਜੇ ਅਸੀਂ ਐਜੂਕੇਸ਼ਨ ਕਰ ਰਹੇ ਹਾਂ ਅਤੇ ਇੱਕ ਨੌਲੇਜ ਹਾਸਲ ਕਰਨ ਵਾਸਤੇ ਕਰ ਰਹੇ ਹਾਂ, ਉਹ ਮੀਨਜ਼ ਇਰੀਟੇਸ਼ਨ ਫੀਲ ਕਰਦੇ ਜਦੋਂ ਤੁਸੀਂ ਉਹਨਾਂ ਕੋਲ ਨੌਕਰੀਆਂ ਵਗੈਰਾ ਦੀ ਗੱਲ ਕਰਦੇ ਹਾਂ ਜੋ ਟੀਨਸ ਐਜੂਕੇਸ਼ਨ ਹਾਸਲ ਕਰ ਰਹੇ ਨੇ। ਮੀਨਜ਼ ਆਪਾਂ ਹੁਣ ਇਹ ਚੀਜ਼ ਹੀ ਦੇਖਣੀ ਹੈ ਕਿ ਜਿਹੜੀ ਥਿੰਕਿੰਗ ਆ, ਇੱਕ ਮੀਨਜ਼ ਕਿਸ ਤਰ੍ਹਾਂ ਦੂਸਰੇ ਦੀ ਲਾਈਫ 'ਤੇ ਇਫੈਕਟ ਕਿਸ ਤਰ੍ਹਾਂ ਹੁੰਦਾ। ਮੀਨਜ਼ ਅੱਗੇ ਜਿਸ ਤਰ੍ਹਾਂ ਲਾਈਫ ਆਪਣੀ ਚੱਲਦੀ ਆ, ਅਤੇ ਇੱਕ ਬੰਦਾ ਜੋ ਥਿੰਕ ਕਰ ਰਿਹਾ, ਅਤੇ ਪਰ ਉਹਦਾ ਇਫੈਕਟ ਦੂਸਰੇ ਦੀ ਲਾਈਫ 'ਤੇ ਹੋ ਰਿਹਾ। ਦੋ ਬ੍ਰੇਨ ਡਿਫਰੈਂਟ ਨੇ। ਥਿੰਕ ਕੋਈ ਹੋਰ ਕਰ ਰਿਹਾ, ਲਾਈਫ ਕਿਸੇ ਦੀ ਇਫੈਕਟਡ ਹੋਰ ਹੋ ਰਹੀ ਹੈ। ਇਸ ਤਰ੍ਹਾਂ ਹੋਣਾ ਤਾਂ ਨਹੀਂ ਚਾਹੀਦਾ, ਪਰ ਆਪਣੇ ਇੱਥੇ ਇਹ ਨੋਰਮਲ ਚੀਜ਼ਾਂ ਨੇ। ਉਹਦੇ ਵਿੱਚ ਮੀਨਜ਼ ਆਪਣਾ ਇਹ ਵੀ ਆ ਕਿ ਉਹ ਥੋੜ੍ਹਾ ਜਿਹਾ ਗੱਲ ਤਾਂ ਠੀਕ ਆ ਕਿ ਆਪਣੀ ਇਮੋਸ਼ਨਲ ਅਟੈਚਮੈਂਟਸ ਹੁੰਦੀਆਂ ਨੇ ਅਤੇ ਹੋਣੀਆਂ ਵੀ ਚਾਹੀਦੀਆਂ ਨੇ। ਇਮੋਸ਼ਨਲੀ ਅਟੈਚਮੈਂਟਸ ਹੋਣ ਕਾਰਨ ਵੀ ਜਿਹੜਾ ਇੱਕ ਥਿੰਕਿੰਗ ਆ ਦੂਸਰੇ ਦੀ, ਉਹ ਮੀਨਜ਼ ਸਾਨੂੰ ਮਜਬੂਰ ਕਰ ਦਿੰਦੀ ਹੈ ਕਿ ਅਸੀਂ ਉਸ ਤਰੀਕੇ ਨਾਲ ਚੱਲੀਏ, ਉਸ ਤਰੀਕੇ ਨਾਲ ਹੀ ਸਾਰੇ ਕੰਮ ਕਰੀਏ। ਜਦੋਂ ਇਸ ਤਰ੍ਹਾਂ ਦੀਆਂ ਸਿਚੁਏਸ਼ਨਸ ਬਣਦੀਆਂ ਨੇ, ਉਦੋਂ ਇੱਕ ਮੀਨਜ਼ ਟੈਨਸ਼ਨ, ਸਟਰੈਸ ਤਾਂ ਥੋੜ੍ਹਾ ਜਿਹਾ ਲਾਈਫ 'ਚ ਆਉਂਦਾ ਹੀ ਆ। ਅਤੇ ਮੀਨਜ਼ ਇਹ ਚੀਜ਼ਾਂ ਜਦੋਂ ਫਰਦਰ ਲਾਈਫ ਦੇ ਵਿੱਚ ਵੱਧਦੀਆਂ ਨੇ, ਅਤੇ ਆਪਾਂ ਇਹ ਦੇਖਣਾ ਕਿ ਇਸ ਇਫੈਕਟ ਨੂੰ ਕਿਸ ਤਰ੍ਹਾਂ ਆਪਾਂ ਠੀਕ ਕਰੀਏ, ਕਿਸ ਤਰ੍ਹਾਂ ਆਪਾਂ ਆਪਣੀ ਲਾਈਫ ਨੂੰ ਜਿਹੜਾ ਇੱਕ ਚੰਗੇ ਤਰੀਕੇ ਨਾਲ ਗੁਜ਼ਾਰੀਏ, ਤਾਂ ਕਿ ਜਿਹੜਾ ਸਾਡਾ ਕਮਿਊਨੀਕੇਸ਼ਨ ਗੈਪ ਆ ਸਾਡੇ ਕੋਲੀਗਸ ਨਾਲ, ਸਾਡੇ ਪੇਰੈਂਟਸ ਦੇ ਨਾਲ ਕਮਿਊਨੀਕੇਸ਼ਨ ਗੈਪ ਨਾ ਬਣੇ। ਅਸੀਂ ਕਿਉਂਕਿ ਅੱਜ ਕੱਲ੍ਹ ਦੇ ਜ਼ਮਾਨੇ ਦੇ ਹਾਂ, ਅਸੀਂ ਸਭ ਕੁਛ ਦੇਖ ਚੁੱਕੇ ਹਾਂ ਕਿ ਅੱਜ ਨਵੀਂ ਟੈਕਨੀਕ ਹੈ, ਸਾਡੇ ਬ੍ਰੇਨ ਵੀ ਜ਼ਿਆਦਾ ਡਿਵੈਲਪ ਨੇ, ਜੋ ਮੀਨਜ਼ ਪਹਿਲਾਂ ਮੀਨਜ਼ ਜਿਸ ਚਾਹੇ ਤੁਸੀਂ ਕੋਲੀਗਸ ਕੋ ਜਾਂ ਪੇਰੈਂਟਸ ਕੋ। ਇਸ ਕਰਕੇ ਸਾਡੀ ਜ਼ਿੰਮੇਵਾਰੀ ਇਹ ਬਣਦੀ ਹੈ ਕਿ ਅਸੀਂ ਵੀ ਮੀਨਜ਼ ਥੋੜ੍ਹਾ ਜਿਹਾ ਆਪਣੇ ਆਪ ਨੂੰ ਬਦਲਾਅ 'ਚ ਰੱਖੀਏ। ਬਦਲਾਵ ਆਪਣੇ ਬ੍ਰੇਨ ਨੂੰ ਆਪਾਂ ਇੱਕ ਰੱਖੀਏ ਕਿ ਜੋ ਵੱਡੇ ਨੇ ਉਹ ਗੱਲ ਕੀ ਕਹਿ ਰਹੇ ਨੇ, ਅਤੇ
ਉਸ ਦਾ ਸਾਡੇ ਮਾਈਂਡ ਦੇ ਉੱਤੇ ਬਿਲਕੁਲ ਵੀ ਨੈਗੇਟਿਵ ਇਫੈਕਟ ਨਹੀਂ ਆਉਣਾ ਚਾਹੀਦਾ। ਉਹ ਜੋ ਗੱਲ ਆ ਆਪਾਂ ਮੀਨਸ ਇਸ ਤਰੀਕੇ ਨਾਲ ਸੁਣੀਏ ਕਿ ਅਸੀਂ ਕੋਈ ਆਪਣੀ ਲਾਈਫ 'ਚ ਰਸਤਾ ਬਣਾ ਸਕੀਏ। ਜੇ ਆਪਾਂ ਆਪਣੀ ਲਾਈਫ ਦੇ ਵਿੱਚ ਦੇਖੀਏ ਵੀ ਤਾਂ ਮੀਨਸ ਤੁਸੀਂ ਦੇਖਿਓ ਕਿ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਨੇ, ਸਟੂਡੈਂਟਸ ਇਸ ਤਰ੍ਹਾਂ ਦੇ ਤੁਹਾਨੂੰ ਮਿਲ ਜਾਣਗੇ ਜਿਨ੍ਹਾਂ ਦੇ ਆਸ-ਪਾਸ ਇਸ ਤਰ੍ਹਾਂ ਦਾ ਐਨਵਾਇਰਨਮੈਂਟ ਸੀ ਜੋ ਮੀਨਸ ਆਪਾਂ ਸੋਚ ਨਹੀਂ ਸਕਦੇ ਕਿ ਉਹ ਜਿਹੜੇ ਟੀਨਸ ਨੇ ਉਹ ਕਿਸੇ ਲੈਵਲ ਤੱਕ ਪਹੁੰਚ ਸਕਦੇ ਨੇ। ਸਾਨੂੰ ਇਹੀ ਲੱਗਦਾ ਸੀ ਕਿ ਇਹ ਟੀਨਸ ਤਾਂ ਨਹੀਂ ਕੁਛ ਕਰਦੇ, ਤਾਂ ਬਸ ਛੋਟਾ ਮੋਟਾ ਕੰਮ ਵਗੈਰਾ ਹੀ ਕਰਨਗੇ। ਪਰ ਉਹਨਾਂ ਨੇ ਜਦੋਂ ਡਿਗਰੀਆਂ ਹਾਸਿਲ ਕਰ ਲਈਆਂ ਤੇ ਸਾਨੂੰ ਵੀ ਇੱਕਦਮ ਇੱਕ ਸ਼ੌਕ ਲੱਗਦਾ ਕਿ ਅੱਛਾ ਉਹਨੇ ਵੀ ਡਿਗਰੀ ਇਹ ਕਰ ਲਈ, ਅੱਛਾ ਉਹਦਾ ਹੁਣ ਇਹ ਬਿਜ਼ਨਸ ਹੈ। ਉਹ ਟੀਨਸ ਜਿਹੜੇ ਹੁੰਦੇ ਨੇ ਉਹ ਬੜੇ ਸਪੈਸ਼ਲ ਹੁੰਦੇ ਨੇ ਦਿਮਾਗ ਦੇ, ਕਿ ਜੋ ਵੀ ਉਹਨਾਂ 'ਤੇ ਇਫੈਕਟਸ ਆਉਂਦੇ ਨੇ ਉਹ ਉਹਨਾਂ ਨੂੰ ਮੀਨਸ ਚੇਂਜ ਕਰ ਲੈਂਦੇ ਨੇ। ਮੀਨਸ ਹਰ ਚੀਜ਼ ਨੂੰ ਉਹ ਪੋਜ਼ੀਟਿਵ ਵੇ ਨਾਲ ਮੋੜ ਲੈਂਦੇ ਨੇ ਆਪਣੇ ਵੱਲ। ਇਹ ਜਿਹੜੀ ਇੱਕ ਬਹੁਤ ਹੀ ਸਕਿੱਲ ਹੁੰਦੀ ਹੈ ਵਧੀਆ, ਜਿਨ੍ਹਾਂ ਕੋਲ ਇਹ ਸਕਿੱਲ ਹੁੰਦੀ ਹੈ ਕਿ ਚਾਹੇ ਕੋਈ ਬੰਦਾ ਕੁਛ ਵੀ ਕਹਿ ਰਿਹਾ, ਕੁਛ ਵੀ ਸੋਚ ਰਿਹਾ, ਉਸ ਨੂੰ ਮੀਨਸ ਇਸ ਤਰੀਕੇ ਨਾਲ ਆਪਣੇ ਵੱਲ ਨੂੰ ਮੋੜ ਲਓ ਕਿ ਤੁਹਾਡਾ ਲਾਈਫ 'ਚ ਬੈਨੀਫਿਟ ਹੋਏ, ਤੁਹਾਡਾ ਅੱਗੇ ਰਸਤਾ ਬਣੇ ਅਤੇ ਉਸ ਜੋ ਆਪਾਂ ਨੂੰ ਗਾਈਡ ਕਰ ਰਿਹਾ ਜਾਂ ਸੋਚ ਰਿਹਾ ਉਸ ਨੂੰ ਵੀ ਕੋਈ ਠੇਸ ਨਾ ਜਾਏ। ਇਹ ਹੁਣ ਜੋ ਇਹਨਾਂ ਰਸਤਿਆਂ 'ਤੇ ਚੱਲੇ ਨੇ, ਜਿਨ੍ਹਾਂ ਦੀ ਇਨਵਾਇਰਨਮੈਂਟ ਇਸ ਤਰ੍ਹਾਂ ਦੀ ਰਹੀ ਹੈ, ਉਹ ਇਹ ਚੀਜ਼ਾਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ। ਅਤੇ ਇਸ ਤਰੀਕੇ ਨਾਲ ਜਿਹੜੇ ਹੁਣ ਇਫੈਕਟਸ ਮੀਨਸ ਕਈ ਤਰੀਕੇ ਨਾਲ ਲਾਈਫ 'ਚ ਆਉਂਦੇ ਨੇ। ਕਈ ਵਾਰ ਕੀ ਹੁੰਦਾ ਹੈ ਕਿ ਆਪਾਂ ਕਿਤੇ ਜਾਂਦੇ ਹਾਂ, ਚਾਹੇ ਆਪਣੇ ਨਾ ਪੇਰੈਂਟਸ ਨੇ, ਚਲੋ ਮੀਨਸ ਕੋਈ ਨਵੇਂ ਫਰੈਂਡਸ ਹੀ ਨੇ, ਉਹਨਾਂ ਦੀ ਜੋ ਥਿੰਕਿੰਗ ਆ, ਉਹਨਾਂ ਦਾ ਜੋ ਵਿਚਾਰ ਆ, ਉਹ ਵੀ ਸਾਡੀ ਲਾਈਫ 'ਤੇ ਹਾਵੀ ਹੋ ਜਾਂਦਾ। ਅਸੀਂ ਕੀ ਕਰਦੇ ਹਾਂ ਮੀਨਸ ਜਦੋਂ ਅਸੀਂ ਫਰੈਂਡ ਸਰਕਲ ਦੇ ਵਿੱਚ ਵੀ ਅਸੀਂ ਮੀਨਸ ਅਟੈਚ ਹੋ ਜਾਂਦੇ ਹਾਂ ਇਮੋਸ਼ਨਲੀ, ਤਾਂ ਮੀਨਸ ਅਸੀਂ ਆਪਣੀਆਂ ਜਿਹੜੀਆਂ ਪ੍ਰਾਇਓਰਟੀਜ਼ ਹੁੰਦੀਆਂ ਨੇ ਉਹਨਾਂ ਨੂੰ ਥੱਲੇ ਕਰ ਦਿੰਦੇ ਹਾਂ। ਅਸੀਂ ਇਮੋਸ਼ਨਲ ਹੋਣ ਦੇ ਕਾਰਨ ਕੀ ਕਰਦੇ ਹਾਂ, ਉਹਨਾਂ ਦੀਆਂ ਪ੍ਰਾਇਓਰਟੀਜ਼ ਨੇ ਉਹਨਾਂ ਦੇ ਹਿਸਾਬ ਨਾਲ ਚੱਲਣਾ ਸ਼ੁਰੂ ਕਰ ਦਿੰਦੇ ਹਾਂ। ਕਿਉਂਕਿ ਸਾਨੂੰ ਉਸ ਟਾਈਮ ਇਹੀ ਲੱਗਦਾ ਹੈ ਕਿ ਜਿਹੜੇ ਸਾਡੇ ਫਰੈਂਡਸ ਨੇ ਉਹ ਖੁਸ਼ ਹੋਣੇ ਚਾਹੀਦੇ ਨੇ, ਉਹਨਾਂ ਨੂੰ ਅਸੀਂ ਹੈਪੀ ਰੱਖਣਾ ਆ, ਕਿ ਮੀਨਸ ਇਹ ਸਾਡਾ ਸੁਭਾਅ ਵੀ ਹੁੰਦਾ ਕਿ ਅਸੀਂ ਦੂਸਰਿਆਂ ਨੂੰ ਖੁਸ਼ ਰੱਖੀਏ। ਬਹੁਤ ਸਾਰੇ ਟੀਨਸ ਇਸ ਤਰ੍ਹਾਂ ਦੇ ਨੇ, ਉਹ ਕੀ ਕਰਦੇ ਨੇ, ਉਹ ਦੂਸਰਿਆਂ ਨੂੰ ਖੁਸ਼ ਰੱਖਣਾ ਚਾਹੁੰਦੇ ਨੇ। ਉਹਨਾਂ ਦਾ ਜਿਹੜਾ ਸੁਭਾਅ ਇਸ ਤਰ੍ਹਾਂ ਦਾ ਹੁੰਦਾ, ਉਹ ਦੂਸਰਿਆਂ ਨੂੰ ਜਦੋਂ ਖੁਸ਼ ਰੱਖਦੇ ਨੇ ਤਾਂ ਉਹ ਆਪਣਾ ਜਿਹੜਾ ਲਾਈਫ ਦੀਆਂ ਜੋ ਵੀ ਪ੍ਰਾਇਓਰਟੀਜ਼ ਹੁੰਦੀਆਂ ਨੇ ਉਹਨਾਂ ਨੂੰ ਉਹ ਕੁਛ ਨਹੀਂ ਸਮਝਦੇ। ਉਹ ਜੋ ਵੀ ਮੀਨਸ ਤੁਹਾਨੂੰ ਸਾਹਮਣੇ ਦੂਸਰਾ ਜੋ ਕਹਿ ਰਿਹਾ ਉਹਦੇ ਹਿਸਾਬ ਨਾਲ ਚੱਲਣਾ ਸ਼ੁਰੂ ਕਰ ਦਿੰਦੇ ਨੇ। ਇਹ ਹੁਣ ਚੀਜ਼ ਦਾ ਇਫੈਕਟ ਹੁਣ ਕੀ ਹੋਏਗਾ, ਇਹ ਹੁਣ ਤੁਸੀਂ ਦੇਖਿਓਗੇ ਆਸ-ਪਾਸ ਤੁਹਾਡੇ ਟੀਨਸ ਹੋਣਗੇ, ਤੁਸੀਂ ਉਹਨਾਂ ਨੂੰ ਨੋਟ ਕਰਿਓ ਕਿ ਉਹ ਆਪਣੀਆਂ ਪ੍ਰਾਇਓਰਟੀਜ਼ ਦਾ ਧਿਆਨ ਨਹੀਂ ਰੱਖ ਰਹੇ। ਉਹ ਦੂਸਰੇ ਨੂੰ ਹੀ ਜ਼ਿਆਦਾ ਇੰਪੋਰਟੈਂਸ ਦੇ ਰਹੇ ਨੇ, ਦੂਸਰੇ ਦੀ ਲਾਈਫ ਨੂੰ ਹੀ ਜ਼ਿਆਦਾ ਇੰਪੋਰਟੈਂਸ ਦੇ ਰਹੇ ਨੇ। ਉਹ ਦੂਸਰਿਆਂ ਨੂੰ ਹੀ ਕਹਿ ਰਹੇ ਨੇ ਕਿ ਉਹਨਾਂ ਦੀ ਜਿਹੜੀ ਇੱਕ ਲੈਵਲ ਬਣੇ, ਪ੍ਰੋਗਰੈਸ ਹੋਏ। ਮੀਨਸ ਤੁਹਾਡੇ ਆਸ-ਪਾਸ ਇਨਵਾਇਰਨਮੈਂਟ 'ਚ ਤੁਹਾਨੂੰ ਮੀਨਸ ਇੱਦਾਂ ਦੇ ਟੀਨਸ ਵੀ ਹੋਣਗੇ। ਉਹਨਾਂ ਨੂੰ ਥੋੜ੍ਹਾ ਜਿਹਾ ਮੀਨਸ ਸਟਰੈਸ ਦਾ ਫਿਰ ਸਹਾਰਨੀ ਪੈਂਦੀ ਹੈ, ਕਿਉਂਕਿ ਜਦੋਂ ਟਾਈਮ ਲੰਘ ਜਾਂਦਾ ਆਪਣੀ, ਫਿਰ ਉਹ ਕੀ ਹੁੰਦਾ ਕਿ ਕੋਈ ਨਾਲ ਤਾਂ ਸਾਡੇ ਖੜ੍ਹਨ ਵਾਲਾ ਨਹੀਂ ਹੁੰਦਾ ਅਤੇ ਆਪਾਂ ਇਕੱਲੇ ਰਹਿ ਜਾਂਦੇ ਹਾਂ। ਪਰ ਉਹਨਾਂ ਦੇ ਵਿੱਚ, ਉਹ ਟੀਮਸ ਦੇ ਵਿੱਚ ਇੱਕ ਜਿਹੜੀ ਗੱਲ ਆ ਬਹੁਤ ਗੁੱਡ ਹੁੰਦੀ ਹੈ ਕਿ ਉਹ ਪੋਜ਼ੀਟਿਵ ਰਹੇ ਹੁੰਦੇ ਆ ਅਤੇ ਦੂਜੇ ਨੂੰ ਹਮੇਸ਼ਾ ਲਿਫਟ ਕਰਨ ਦੀ ਕੋਸ਼ਿਸ਼ ਕਰਦੇ ਆ। ਇਹ ਜਿਹੜੀ ਉਹਨਾਂ ਦੀ ਕੁਆਲਿਟੀ ਆ ਉਹ ਉਸ ਟਾਈਮ 'ਤੇ ਸਟਰੈਂਥ ਬਣ ਜਾਂਦੀ ਆ ਜਦੋਂ ਉਹ ਬਿਲਕੁਲ ਇਕੱਲੇ ਰਹਿ ਜਾਂਦੇ ਨੇ, ਜਦੋਂ ਮੀਨਸ ਉਹਨਾਂ ਦਾ ਸਟਰਗਲ ਪੀਰੀਅਡ ਆ ਜਿਹੜਾ ਸਟਾਰਟ ਹੋ ਜਾਂਦਾ। ਉਸ ਟਾਈਮ ਦੇ ਵਿੱਚ ਕੀ ਆ, ਜੋ ਸਟਰਗਲ ਪੀਰੀਅਡ ਜਦੋਂ ਆਪਾਂ ਅਲੋਨ ਹੋ ਗਏ ਤਾਂ ਮੀਨਸ ਬਹੁਤ ਸਾਰੇ ਲੋਕ ਤਾਂ ਇੱਕ ਰੋਂਗ ਰਾਹ ਫੜ ਲੈਂਦੇ ਨੇ, ਆਊਟ ਆਫ ਪਾਥ ਹੋ ਜਾਂਦੇ ਨੇ ਅਤੇ ਜੋ ਕਰੀਅਰ ਵਗੈਰਾ ਨੇ, ਲਾਈਫ ਵਗੈਰਾ ਨੇ, ਸਾਰੀ ਖਰਾਬ ਕਰ ਲੈਂਦੇ ਨੇ। ਪਰ ਜਿਹੜੇ ਟੀਮਸ ਨੇ ਦੂਸਰਿਆਂ ਨੂੰ ਲਿਫਟ ਕਰਨਾ ਚਾਹੁੰਦੇ ਨੇ, ਉਹਦਾ ਇੱਕ ਪੋਜ਼ੀਟਿਵ ਇਫੈਕਟ ਇਹ ਆ ਜਾਂਦਾ ਕਿ ਉਹਨਾਂ ਦਾ ਮਾਈਂਡ ਪੋਜ਼ੀਟਿਵ ਬਣ ਜਾਂਦਾ ਅਤੇ ਉਹ ਸਟਰਗਲ ਪੀਰੀਅਡ ਦੇ ਵਿੱਚ
ਆਪਣੇ ਆਪ ਨੂੰ ਬੜੇ ਚੰਗੀ ਤਰ੍ਹਾਂ ਮੈਨੇਜ ਕਰਨਾ ਸਿੱਖ ਲੈਂਦੇ ਨੇ ਅਤੇ ਉਹ ਹੌਲੀ ਹੌਲੀ ਜਿਸ ਤਰ੍ਹਾਂ ਕਹਿੰਦੇ ਆਪਾਂ ਇੱਕ ਕਛੂਆ ਹੁੰਦਾ, ਕਛੂਆ ਅਤੇ ਖਰਗੋਸ਼ ਦੀ ਰੇਸ ਹੋਈ ਸੀ ਅਤੇ ਜਿਹੜੇ ਖਰਗੋਸ਼ ਸੀ ਉਹ ਤੇਜ਼ ਭੱਜਦਾ ਅਤੇ ਪਰ ਉਹ ਫਿਰ ਵੀ ਹਾਰ ਜਾਂਦਾ, ਅਤੇ ਜਿਹੜਾ ਕਛੂਆ ਹੁੰਦਾ ਉਹ ਚੱਲਦਾ ਵੀ ਸਲੋ ਆ ਅਤੇ ਪਰ ਉਹ ਵਿੱਚੋਂ ਬੰਦ ਨਹੀਂ ਹੁੰਦਾ ਚੱਲਣਾ, ਉਹ ਲਗਾਤਾਰ ਚੱਲਦਾ ਰਹਿੰਦਾ ਅਤੇ ਆਖਿਰ ਉਹ ਜਿੱਤ ਜਾਂਦਾ। ਇਸ ਤਰੀਕੇ ਨਾਲ ਕਿ ਜਿਹੜੀਆਂ ਇਹ ਚੰਗੀਆਂ ਆਦਤਾਂ ਹੁੰਦੀਆਂ ਨੇ ਇਹ ਸਾਨੂੰ ਡਾਇਵਰਟ ਕਰ ਦਿੰਦੀਆਂ ਨੇ ਇੱਕ ਕਛੂਏ ਦੀ ਚਾਲ 'ਚ। ਆਪਣਾ ਜਿਹੜਾ ਬ੍ਰੇਨ ਆ ਸਾਨੂੰ ਆਪਣੇ ਆਪ ਹੀ ਫਿਰ ਦੱਸਦਾ ਜਦੋਂ ਆਪਾਂ ਕਿਸੇ ਠੀਕ ਰਸਤੇ 'ਤੇ ਹੋਈਏ, ਚਾਹੇ ਉਹ ਸਾਡੇ ਵਾਸਤੇ ਬੈਨੀਫੀਸ਼ੀਅਲ ਨਾ ਹੋਏ। ਜਿਸ ਤਰ੍ਹਾਂ ਤੇ ਆਪਾਂ ਕਹਿੰਦੇ ਆਪਾਂ ਦੂਸਰੇ ਨੂੰ ਲਿਫਟ ਕਰਦੇ ਰਹਿੰਦੇ ਹਾਂ ਅਤੇ ਆਪਣੇ ਬਾਰੇ ਸੋਚਦੇ ਹੀ ਨਹੀਂ, ਪਰ ਸਾਡੇ ਨਾਲ ਜਿਹੜੀ ਐਨਰਜੀ ਵੀ ਹੁੰਦੀ ਹੈ ਉਹ ਸਾਨੂੰ ਫਿਰ ਇੱਕ ਕਛੂਏ ਦੀ ਚਾਲ 'ਚ ਪਾ ਦਿੰਦੀ ਹੈ ਕਿ ਕਛੂਏ ਵਾਂਗੂ ਚੱਲੀ ਜਾਓ, ਕਿਉਂਕਿ ਐਨਰਜੀ ਨੂੰ ਪਤਾ ਹੁੰਦਾ। ਉਹ ਜਿਹੜੇ ਬੰਦੇ ਮੀਨਸ ਕੇਅਰ ਨਹੀਂ ਕਰ ਰਹੇ ਉਹਨਾਂ ਕੋਲੇ ਮੀਨਸ ਸਭ ਕੁਝ ਹੁੰਦਾ ਅਤੇ ਉਹਨਾਂ ਕੋਲੇ ਬਸ ਇੱਕ ਚੀਜ਼ ਨਹੀਂ ਹੁੰਦੀ, ਉਹ ਹੁੰਦਾ ਵਾ ਸਟਰਗਲ ਪੀਰੀਅਡ। ਜਿਹੜਾ ਸਟਰਗਲ ਟਾਈਮ ਹੁੰਦਾ ਲਾਈਫ ਦਾ ਉਹ ਨਹੀਂ ਉਹਨਾਂ ਕੋਲ ਹੁੰਦਾ, ਅਤੇ ਉਹ ਨਾ ਹੋਣ ਕਰਕੇ ਉਹ ਕੀ ਕਰਦੇ ਨੇ, ਜਿਸ ਤਰ੍ਹਾਂ ਇੱਕ ਖਰਗੋਸ਼ ਸਾਈਡ 'ਤੇ ਬੈਠ ਕੇ ਮੀਨਸ ਸੌਂ ਜਾਂਦਾ ਕਿ ਚੱਲ ਕੋਈ ਨਹੀਂ, ਹਜੇ ਕੀ ਆ, ਹਜੇ ਤਾਂ ਮੀਨਸ ਜਿਹੜਾ ਕਛੂਆ ਦੂਰ ਆ, ਹਜੇ ਕੀ ਹੋਏਗਾ। ਉਹ ਲੋਕ ਇਸ ਤਰ੍ਹਾਂ ਕਰਦੇ ਨੇ ਜਿਨ੍ਹਾਂ ਨੇ ਲਾਈਫ 'ਚ ਸਟਰਗਲ ਨਹੀਂ ਦੇਖਿਆ ਹੁੰਦਾ, ਜਿਨ੍ਹਾਂ ਨੂੰ ਸਭ ਕੁਝ ਬੈਠੇ ਬਿਠਾਏ ਮਿਲ ਜਾਂਦਾ, ਅਤੇ ਜਿਨ੍ਹਾਂ ਨੂੰ ਲੋਕ ਲਿਫਟ ਕਰਦੇ ਰਹਿੰਦੇ ਨੇ, ਲਿਫਟ ਕਰਕੇ ਬਹੁਤ ਵਧੀਆ ਜਗ੍ਹਾ 'ਤੇ ਪਹੁੰਚਾ ਦਿੰਦੇ ਨੇ। ਉਹ ਆਖਿਰਕਾਰ ਖਰਗੋਸ਼ ਵਾਂਗੂ ਇੱਦਾਂ ਇੱਕ ਸਾਈਡ 'ਤੇ ਬੈਠ ਜਾਂਦੇ ਨੇ, ਅਤੇ ਉਹ ਫਿਰ ਹੁੰਦਾ ਉਹੀ ਹੈ ਜੋ ਕਹਾਣੀ ਦੇ ਵਿੱਚ ਆ ਕਿ ਜੋ ਕਛੂਆ ਹੈ ਹੌਲੀ ਕਰਦਾ ਵਿਨਿੰਗ ਪੋਲਸ ਕੋਲ ਪਹੁੰਚ ਜਾਂਦਾ ਅਤੇ ਜਿੱਤ ਜਾਂਦਾ। ਫਿਰ ਉਹਨਾਂ ਨੂੰ ਇਹ ਚੀਜ਼ ਦੀ ਟੈਨਸ਼ਨ ਬਹੁਤ ਹੁੰਦੀ ਹੈ ਕਿ ਮੀਨਸ ਜਿਹੜੇ ਟੀਮਸ ਸੀ ਜਿਹੜੇ ਸਾਨੂੰ ਸਪੋਰਟ ਕਰਦੇ ਸੀ ਉਹ ਫਿਰ ਸਪੋਰਟ ਨੂੰ ਵੀ ਇਸ ਤਰ੍ਹਾਂ ਲੈਂਦੇ ਨੇ ਕਿ ਜਿਸ ਤਰ੍ਹਾਂ ਉਹਨਾਂ 'ਚ ਈਗੋ ਹੋ ਜਾਂਦੀ ਆ। ਉਹਨਾਂ ਦੀ ਜਿਹੜੀ ਥਿੰਕਿੰਗ ਜਿਹੜੀ ਇੰਨੀ ਡਿਫਰੈਂਟ ਹੁੰਦੀ ਆ, ਉਹ ਦੂਸਰਿਆਂ ਦੀ ਸਪੋਰਟ ਨੂੰ ਵੀ ਫਿਰ ਇਸ ਤਰ੍ਹਾਂ ਸਮਝਦੇ ਆ ਕਿ ਇਹਨਾਂ ਦਾ ਇਹ ਜ਼ਿੰਮੇਵਾਰੀ ਹੈ, ਇਹ ਸਾਡੇ ਨੌਕਰ ਨੇ, ਇਹ ਤਾਂ ਸਪੋਰਟ ਕਰ ਰਹੇ ਨੇ। ਉਹ ਇਹ ਨਹੀਂ ਦੇਖਦੇ ਕਿ ਸਾਨੂੰ ਇਹ ਇਮੋਸ਼ਨਲੀ ਸਪੋਰਟ ਕਰਕੇ ਇਹਨਾਂ ਨੇ ਸਾਨੂੰ ਇੱਕ ਬਹੁਤ ਹੀ ਨੀਵੇਂ ਥਾਂ ਤੋਂ ਚੱਕ ਕੇ ਉੱਚੇ ਥਾਂ 'ਤੇ ਬਿਠਾ ਤਾ। ਇਹ ਉਹ ਲੋਕ ਬਿਲਕੁਲ ਨਹੀਂ ਸੋਚਦੇ, ਉਹਨਾਂ ਦੀ ਥਿੰਕਿੰਗ ਇਸ ਤਰ੍ਹਾਂ ਹੁੰਦੀ ਆ ਅਤੇ ਉਹ ਮੀਨਸ ਇਹੀ ਕਹਿੰਦੇ ਆ ਕਿ ਜੋ ਸਾਨੂੰ ਸਪੋਰਟ ਕਰ ਰਿਹਾ ਉਹ ਬੰਦਾ ਬਹੁਤ ਹੀ ਮੀਨਸ ਘੱਟ ਲੈਵਲ 'ਤੇ ਇਸ ਕਰਕੇ ਸਪੋਰਟ ਕਰ ਰਿਹਾ। ਪਰ ਜਦੋਂ ਰੇਸ ਵਿਨ ਹੋ ਜਾਂਦੀ ਹੈ ਕਛੂਏ ਦੀ, ਤਾਂ ਫਿਰ ਉਹ ਮੀਨਸ ਦੇਖਦੇ ਨੇ ਕਿ ਹੁਣ ਆਪਾਂ ਕਿਸ ਤਰ੍ਹਾਂ, ਫਿਰ ਉਹ ਕੀ ਕਰਦੇ ਨੇ, ਉਹਨਾਂ ਲੋਕਾਂ ਨੂੰ ਦੱਬਣ ਦੀ ਕੋਸ਼ਿਸ਼ ਸਟਾਰਟ ਕਰ ਦਿੰਦੇ ਨੇ। ਮੀਨਸ ਕਿਸ ਤਰ੍ਹਾਂ ਉਹਨਾਂ ਦੀ ਜੋ ਥਿੰਕਿੰਗ ਆ ਕੰਮ ਕਰਦੀ ਆ ਕਿ ਉਹ ਫਿਰ ਜਦੋਂ ਲੋਕਾਂ ਨੂੰ ਇੱਦਾਂ ਜਿਹੜੇ ਵਿਨਿੰਗ ਪੋਲਸ ਕੋਲ ਚਲੇ ਗਏ, ਫਿਰ ਉਹੀ ਲੋਕ ਆ ਜਿਹੜੇ ਕੌਨਸਪੀਰੇਸੀ ਕਰਦੇ ਨੇ, ਉਹੀ ਲੋਕ ਹੀ ਮੀਨਸ ਸਾਜ਼ਿਸ਼ ਕਰਦੇ ਨੇ। ਉਹਨਾਂ ਤੋਂ ਬਰਦਾਸ਼ਤ ਨਹੀਂ ਹੁੰਦਾ ਕਿ ਜੋ ਸਾਨੂੰ ਕੱਲ੍ਹ ਲਿਫਟ ਕਰ ਰਹੇ ਸੀ ਉਹ ਅੱਜ ਜਿੱਤ ਕਿੱਦਾਂ ਗਏ, ਕਿਉਂਕਿ ਲਿਫਟ ਕਰਨ ਵਾਲਿਆਂ ਨੂੰ ਦਾ ਜਿਹੜਾ ਲੈਵਲ ਆ ਆਪਣੀ ਲਾਈਫ 'ਚ ਉੱਪਰ ਨਹੀਂ ਰੱਖਦੇ, ਉਹਨਾਂ ਦੀ ਇੰਨੀ ਗਲਤੀ ਹੁੰਦੀ ਆ। ਜੇ ਤਾਂ ਉਹਨਾਂ ਨੂੰ ਲਿਫਟ ਕਰਨ ਵਾਲਿਆਂ ਦੀ ਅਹਿਮੀਅਤ ਪਤਾ ਹੁੰਦੀ ਫਿਰ ਤਾਂ ਉਹਨਾਂ ਨੇ ਮੀਨਸ ਲਿਫਟ ਕਰਨ ਵਾਲਿਆਂ ਨੂੰ ਦੀ ਰਿਸਪੈਕਟ ਕਰਨੀ ਸੀ, ਅਤੇ ਰਿਸਪੈਕਟ ਕਰਨਾ ਉਹਨਾਂ ਦੀ ਰਿਸਪੈਕਟ ਵੀ ਸੁਸਾਇਟੀ 'ਚ ਵਧਣੀ ਸੀ, ਅਤੇ ਉਹਨਾਂ ਦਾ ਜਿਹੜਾ ਰੁਤਬਾ ਆਸਮਾਨ ਨੂੰ ਛੂਹਣਾ ਸੀ। ਪਰ ਉਹੀ ਹੈ ਨਾ, ਜੋ ਨੇਚਰ ਨੂੰ ਇਹ ਚੀਜ਼ਾਂ ਮਨਜ਼ੂਰ ਨਹੀਂ ਹੁੰਦੀਆਂ। ਜੋ ਬੰਦਾ ਦੂਸਰੇ ਨੂੰ ਨੈਗਲੈਕਟ ਕਰਦਾ, ਡਾਊਨ ਕਰਕੇ ਰੱਖਦਾ, ਅਤੇ ਨੇਚਰ ਉਸ ਨੂੰ ਇਹ ਆਈਡੀਆ ਉਹਦੇ ਬ੍ਰੇਨ 'ਚ ਨਹੀਂ ਭੇਜਦੀ ਕਿ ਤੂੰ ਇਹਨਾਂ ਦੀ ਰਿਸਪੈਕਟ ਕਰ ਦੇ, ਤੈਨੂੰ ਲਿਫਟ ਕਰ ਰਹੇ ਨੇ, ਤੂੰ ਜਸਟ ਇੱਕ ਰਿਸਪੈਕਟ ਹੀ ਕਰਨੀ। ਰਿਸਪੈਕਟ ਕਰਨ ਵਾਲੀ ਅੱਗੇ ਆਸਮਾਨ ਨੂੰ ਛੂਹ ਸਕਦਾ, ਪਰ ਉਹ ਨੇਚਰ ਉਹਨਾਂ ਨੂੰ ਆਈਡੀਆ ਦਿੰਦੀ ਨਹੀਂ। ਜਿਹੜੇ ਬੰਦੇ ਦੂਸਰਿਆਂ ਨੂੰ ਕੁਛ ਫਿਰ ਇੱਦਾਂ ਸਮਝਦੇ ਨਹੀਂ ਲਿਫਟ ਕਰਨ ਵਾਲਿਆਂ ਨੂੰ, ਉਹ ਫਿਰ ਕੀ ਕਰਦੇ ਨੇ, ਕਿਉਂਕਿ ਉਹਨਾਂ ਦੇ ਬ੍ਰੇਨ ਨੈਗੇਟਿਵ ਹੁੰਦੇ ਨੇ, ਉਹ ਫਿਰ ਇੱਕ ਸਾਜ਼ਿਸ਼ਾਂ ਵਿੱਚ ਲੱਗ ਜਾਂਦੇ ਨੇ। ਜੋ ਸਾਜ਼ਿਸ਼ਾਂ ਕਰਦੇ ਨੇ ਫਿਰ ਹੌਲੀ ਫਿਰ ਜਦੋਂ ਜਿਹੜੇ ਬੰਦਾ ਵਿਨਿੰਗ ਪੋਲਸ ਕੋਲ ਪਹੁੰਚ ਗਿਆ ਉਹਨੂੰ ਤਾਂ ਹੁਣ ਸਾਰੇ ਜਾਣਦੇ ਹੁੰਦੇ ਨੇ, ਅਤੇ ਜਿਹੜੇ ਪਰ ਬੰਦੇ ਈਗੋ ਵਾਲੇ ਸੀ, ਜਿਹਨਾਂ ਨੂੰ ਲੱਗਦਾ ਸੀ ਉਹ ਉੱਤੇ ਨੇ, ਉਹਨਾਂ ਨੂੰ ਲਿਫਟ ਇਸ ਕਰਕੇ ਕਰ ਰਿਹਾ ਕਿਉਂਕਿ ਉਹ ਬੰਦੇ ਡਾਊਨ ਨੇ, ਉਹ ਅਹਿਮੀਅਤ ਨਹੀਂ ਸਮਝਦੇ। ਅਤੇ ਉਹਨਾਂ ਦੀ ਤਾਂ ਫਿਰ ਜੋ ਹਾਲਾਤ ਹੁੰਦੇ ਨੇ ਉਹ ਇਹੀ ਹੁੰਦੇ ਨੇ ਕਿ ਉਹ ਹਜੇ ਵੀ ਉਹਨੂੰ ਇਸ ਤਰ੍ਹਾਂ ਹੀ ਆਪਣੇ ਉਸ ਲੈਵਲ 'ਤੇ ਸਮਝਦੇ ਨੇ ਕਿ ਉਹ ਉੱਥੇ ਕੋਈ ਜਾਣਦਾ ਨਹੀਂ, ਸਾਰੇ ਉਹਨਾਂ ਦੇ ਖਿਲਾਫ ਹੀ ਆ, ਅਤੇ ਸਾਜ਼ਿਸ਼ ਕਰੀ ਚੱਲੋ ਸਾਰੇ ਪਾਸੇ, ਇੱਕ ਨਿੰਦਿਆ ਚੁਗਲੀ ਕਰੀ ਚੱਲੋ। ਅਤੇ ਪਰ ਆਖਿਰਕਾਰ ਜਿਹੜੇ ਲੋਕ ਨਿੰਦਿਆ ਚੁਗਲੀ ਸੁਣਨ ਵਾਲੇ ਹੁੰਦੇ ਨੇ ਉਹਨਾਂ ਦੇ ਦਿਮਾਗ ਵੀ ਪੱਕ ਜਾਂਦੇ ਨੇ। ਫਿਰ ਜਦੋਂ ਉਹੀ ਲੋਕ ਜਿਹੜੇ ਉਹਨਾਂ ਨੂੰ ਬਿਠਾ ਕੇ ਚਾਹ ਪਾਣੀ ਪਿਆਉਂਦੇ ਨੇ,
ਤੇ ਉਹੀ ਲੋਕ ਜਦੋਂ ਉਹਨਾਂ ਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦਿੰਦੇ ਨੇ, ਫਿਰ ਉਹਨਾਂ ਨੂੰ ਜਾ ਕੇ ਅਹਿਮੀਅਤ ਸਮਝ ਆਉਂਦੀ ਹੈ ਕਿ ਜਿਨ੍ਹਾਂ ਨੇ ਸਾਨੂੰ ਲਿਫਟ ਕੀਤਾ ਸੀ, ਅਸੀਂ ਉਹਨਾਂ ਦੀ ਰਿਸਪੈਕਟ ਕਰਨੀ ਸੀ। ਬਹੁਤ ਲੰਮਾ ਸਮਾਂ ਲੱਗ ਜਾਂਦਾ, ਸਾਲਾਂ ਲੰਘ ਜਾਂਦੇ ਆ ਕਿ ਸਾਡਾ ਬ੍ਰੇਨ ਉਸ ਪੁਆਇੰਟ 'ਤੇ ਆਉਂਦਾ ਹੀ ਨਹੀਂ ਜਿੰਨਾ ਟਾਈਮ ਸਾਡੇ ਲੋਕ ਸਾਡੀ ਬੇਇੱਜ਼ਤੀ ਨਾ ਕਰਨੀ ਸ਼ੁਰੂ ਕਰ ਦੇਣ, ਸਾਨੂੰ ਘਰੋਂ ਬਾਹਰ ਨਾ ਕੱਢ ਦੇਣ। ਫਿਰ ਸਾਡਾ ਮਾਈਂਡ ਅਹਿਸਾਸ ਕਰਦਾ ਹੈ ਕਿ ਜੋ ਸਾਡੀ ਲਿਫਟ ਕਰਨ ਵਾਲੇ ਲੋਕ ਸੀ ਉਹਨਾਂ ਦੀ ਅਹਿਮੀਅਤ ਸਮਝਣੀ ਚਾਹੀਦੀ ਸੀ, ਉਹਨਾਂ ਨੂੰ ਸਾਨੂੰ ਰਿਸਪੈਕਟ ਦੇ ਨਾਲ ਉੱਪਰ ਰੱਖਣਾ ਚਾਹੀਦਾ ਸੀ। ਇਸ ਤਰੀਕੇ ਨਾਲ ਜਿਹੜੇ ਹੁਣ ਤੁਸੀਂ ਦੇਖੋ ਇੱਦਾਂ ਦੇ ਜਿਹੜੇ ਬ੍ਰੇਨਸ ਨੇ ਇਹ ਬਹੁਤ ਲੋਕਾਂ ਨੂੰ ਇਸ ਤਰ੍ਹਾਂ ਪ੍ਰੋਬਲਮਸ ਖੜ੍ਹੀਆਂ ਕਰ ਦਿੰਦੇ ਨੇ, ਸਟ੍ਰੈਸ ਖੜ੍ਹੇ ਕਰ ਦਿੰਦੇ ਨੇ, ਕਿਉਂਕਿ ਜੋ ਉਹਨਾਂ ਦੇ ਪਿੱਛੇ ਲੱਗਦੇ ਨੇ ਉਹਨਾਂ ਦੇ ਵਿਸ਼ਵਾਸ ਹੁੰਦੇ ਨੇ, ਪਰ ਜਦੋਂ ਉਹਨਾਂ ਨੂੰ 10-15 ਸਾਲ ਲੰਘਣ 'ਤੇ ਪਤਾ ਲੱਗਦਾ ਕਿ ਇਹ ਬੰਦੇ ਸਾਰੇ ਪਾਸੇ ਝੂਠ ਹੀ ਬੋਲ ਰਹੇ ਸੀ, ਇਹਨਾਂ ਕੋਲ ਤਾਂ ਕੁਛ ਇੱਦਾਂ ਦਾ ਹੈ ਹੀ ਨਹੀਂ, ਅਤੇ ਲਿਫਟ ਕਰਨ ਵਾਲੇ ਬੰਦੇ ਜਿਹੜੇ ਸੀ ਉਹਨਾਂ ਨੂੰ ਹੀ ਮੀਨਸ ਡਾਊਨ ਕਰੀ ਗਏ, ਅਤੇ ਉਹ ਬੰਦੇ ਵੀ ਫਿਰ ਸਿਰ 'ਤੇ ਹੱਥ ਮਾਰਦੇ ਨੇ ਅਤੇ ਸਟ੍ਰੈਸ ਦੇ ਮਰੀਜ਼ ਤੋਂ ਬਣ ਹੀ ਜਾਂਦੇ ਨੇ। ਕਿਉਂਕਿ ਜਦੋਂ ਆਪਾਂ 10-15 ਸਾਲ ਕਿਸੇ ਨੂੰ ਅੱਖਾਂ ਬੰਦ ਕਰਕੇ ਫੋਲੋ ਕੀਤਾ ਹੋਵੇ ਅਤੇ ਇੱਕਦਮ ਪਤਾ ਲੱਗੇ ਉਹ ਤਾਂ ਸਭ ਕੁਛ ਝੂਠ ਬੋਲ ਰਹੇ ਨੇ, ਅਤੇ ਜਿਹੜੇ ਬੰਦਿਆਂ ਨੂੰ ਉਹ ਡਾਊਨ ਕਰ ਰਹੇ ਨੇ ਉਹੀ ਉਹਨਾਂ ਦੇ ਸਪੋਰਟਰ ਸੀ, ਅਤੇ ਫਿਰ ਉਹ ਆਖਿਰਕਾਰ ਉਹਨਾਂ ਤੋਂ ਜੈਲਸ ਕਰਨ ਲੱਗ ਗਏ, ਜੈਲਸ 'ਚ ਡਾਊਨ ਕਰੀ ਗਏ, ਅਤੇ ਆਖਿਰਕਾਰ ਜਿਹੜੇ ਹੁਣ ਜਿਨ੍ਹਾਂ ਨੇ ਸਪੋਰਟ ਕੀਤਾ ਹੁੰਦਾ ਉਹਨਾਂ ਦੇ ਵਿੱਚ ਕੁਛ ਨਾ ਕੁਛ ਹੁੰਦਾ ਹੀ ਆ, ਤਾਂ ਹੀ ਉਹ ਸਪੋਰਟ ਕਰਦੇ ਨੇ। ਜਦੋਂ ਉਹਨਾਂ ਦਾ ਲੈਵਲ ਥੋੜ੍ਹਾ ਜਿਹਾ ਅੱਗੇ ਆ ਜਾਂਦਾ ਹੈ ਅਤੇ ਫਿਰ ਉਹ ਮੱਥੇ 'ਤੇ ਹੱਥ ਮਾਰਦੇ ਨੇ, ਪਰ ਪਹਿਲਾਂ ਉਹ ਜਿਹੜੇ 10-15 ਸਾਲ ਪੂਰੀ ਤਰ੍ਹਾਂ ਖਰਾਬ ਵੀ ਕਰ ਦਿੰਦੇ ਨੇ। ਇਹ ਜਿਸ ਤਰ੍ਹਾਂ ਹੁਣ ਇਹ ਸਾਰਾ ਸੋਚਣ ਦਾ ਹੀ ਤਰੀਕਾ ਹੈ ਕਿ ਕਿਸ ਤਰ੍ਹਾਂ ਜਿਹੜਾ ਬ੍ਰੇਨ ਸੋਚਦਾ ਹੈ ਅਤੇ ਕਿਸ ਤਰ੍ਹਾਂ ਦੂਸਰੇ ਦੀ ਲਾਈਫ ਜਿਹੜੀ ਇੱਕ ਡਾਊਨ ਹੋ ਜਾਂਦੀ ਹੈ। ਇਹ ਚੀਜ਼ਾਂ ਕਿ ਮੀਨਸ ਜਦੋਂ ਜਿਹੜੀ ਇਹ ਲਾਈਫ ਦੇ ਵਿੱਚ ਇਹ ਚੀਜ਼ਾਂ ਚੱਲਦੀਆਂ ਨੇ, ਇਹ ਇੱਕ ਤੁਸੀਂ ਕਹਿ ਲਓ ਇਮਤਿਹਾਨ ਵੀ ਹੁੰਦਾ। ਜਿਹੜੇ ਬੰਦੇ ਤਾਂ ਰਾਈਜ਼ ਕਰ ਰਹੇ ਨੇ, ਸਟਰਗਲ 'ਚ ਜਾਂਦੇ ਨੇ, ਠੀਕ ਨੇ ਅਤੇ ਹੁੰਦੇ ਵੀ ਸਟਰਗਲ 'ਚ ਨੇ, ਉਹਨਾਂ ਨੂੰ ਤਾਂ ਜਿਹੜੀ ਕੁਦਰਤ ਕੋਲੇ ਤੋਂ ਤਰਾਸ਼ ਕੇ ਇੱਕ ਹੀਰਾ ਬਣਾ ਦਿੰਦੀ ਹੈ। ਉਹਨਾਂ ਦਾ ਸ਼ਾਇਦ ਕੁਦਰਤ ਨੇ ਇਹੀ ਲਿਖਿਆ ਹੁੰਦਾ ਕਿ ਕੋਲੇ ਤੋਂ ਹੀ ਹੀਰਾ ਬਣਾਉਣਾ, ਸਿੱਧਾ ਅਸੀਂ ਹੀਰੇ ਦੀ ਖਾਨ 'ਚ ਨਹੀਂ ਬਿਠਾ ਦੇਣਾ। ਕੁਦਰਤ ਵੀ ਇਹੀ ਚਾਹੁੰਦੀ ਹੁੰਦੀ ਹੈ, ਕਿਉਂਕਿ ਜੋ ਬੰਦੇ ਲਾਈਫ 'ਚ ਨੌਲੇਜ ਹਾਸਲ ਕਰਨਾ ਚਾਹੁੰਦੇ ਆ ਕਿ ਅਸੀਂ ਸਾਰੀ ਨੇਚਰ ਨੂੰ ਜਾਣੀਏ, ਇਹ ਸਾਰੀ ਪ੍ਰੋਗਰੈਸ ਜਾਣੀਏ ਕਿਸ ਤਰ੍ਹਾਂ ਹੁੰਦੀ ਆ, ਇਹ ਚੀਜ਼ਾਂ ਉਹਨਾਂ ਦੀ ਲਾਈਫ 'ਚ ਹੁੰਦੀਆਂ ਨੇ। ਫਿਰ ਕੁਦਰਤ ਉਹਨਾਂ ਨੂੰ ਇਸ ਤਰ੍ਹਾਂ ਦੇ ਇੱਕ ਔਰਾ 'ਚ ਭੇਜ ਦਿੰਦੀ ਹੈ ਕਿ ਜਿੱਥੇ ਲੋਕ ਮੀਨਸ ਇਸ ਤਰ੍ਹਾਂ ਦੇ ਹੁੰਦੇ ਨੇ ਕਿ ਬੰਦਾ ਆਪ ਸੋਚਦਾ ਸਮਝਦਾ ਅਤੇ ਹੌਲੀ ਕਰਕੇ ਪ੍ਰੋਗਰੈਸ ਤੱਕ ਪਹੁੰਚਦਾ, ਅਤੇ ਪ੍ਰੋਗਰੈਸ 'ਤੇ ਜਦੋਂ ਆਪਾਂ ਆਪ ਪਹੁੰਚਦੇ ਹਾਂ ਅਤੇ ਉਹ ਤੋਂ ਬਾਅਦ ਜਿਹੜਾ ਇੱਕ ਜਿੱਦਾਂ ਨੇਚਰ ਕੋਲੇ ਨੂੰ ਘੜ ਕੇ ਇੱਦਾਂ ਹੀਰੇ 'ਚ ਚੇਂਜ ਕਰ ਦਿੰਦੀ ਆ, ਇਸ ਤਰ੍ਹਾਂ ਸਾਡੀ ਪਰਸਨੈਲਿਟੀ ਹੋ ਜਾਂਦੀ ਆ। ਇਹ ਇੱਕ ਨੇਚਰ ਦੇ ਗਿਆਨ ਦੇਣ ਦਾ ਵੀ ਤਰੀਕਾ ਹੈ। ਇੱਕ ਪਾਸੇ ਹੁਣ ਤੁਸੀਂ ਦੇਖੋ ਨੇਚਰ ਦਾ ਜਿਹੜਾ ਪ੍ਰੋਗਰਾਮ ਕਿਸ ਤਰ੍ਹਾਂ ਦਾ, ਇੱਕ ਪਾਸੇ ਤਾਂ ਉਹ ਉਹਨਾਂ ਲੋਕਾਂ ਨੂੰ ਰਾਈਜ਼ ਵੀ ਕਰ ਦਿੰਦੀ ਹੈ ਜਿਹੜੇ ਸਟਰਗਲ ਵਾਲੇ ਹੁੰਦੇ ਨੇ, ਠੀਕ ਹੁੰਦੇ ਨੇ, ਅਤੇ ਉਹਨਾਂ ਨੂੰ ਤਰਾਸ਼ ਕੇ ਹੀਰਾ ਵੀ ਬਣਾ ਦਿੰਦੀ ਹੈ। ਅਤੇ ਦੂਜੇ ਪਾਸੇ ਜਿਹੜੇ ਬੰਦੇ ਅਹਿਸਾਨ ਫਰਾਮੋਸ਼ ਹੁੰਦੇ ਨੇ, ਕਿਸੇ ਦਾ ਕੋਈ ਅਹਿਸਾਨ ਨਹੀਂ ਮੰਨਦੇ, ਅਤੇ ਉਹਨਾਂ ਨੂੰ ਸਬਕ ਵੀ ਸਿਖਾ ਦਿੰਦੀ ਹੈ। ਨੇਚਰ ਦਾ ਪ੍ਰੋਗਰਾਮ ਇਸ ਤਰ੍ਹਾਂ ਦਾ ਹੁੰਦਾ। ਇਸ ਕਰਕੇ ਵੀ ਸਾਨੂੰ ਇਹ ਚੀਜ਼ਾਂ ਦਾ ਬਿਲਕੁਲ ਵੀ ਇੱਦਾਂ ਨਹੀਂ ਇਹ ਦੇਖਣਾ ਚਾਹੀਦਾ ਕਿ ਜੇ ਸਾਡੇ ਆਸ-ਪਾਸ ਆ ਕੋਈ ਸਾਨੂੰ ਸਪੋਰਟ ਕਰ ਰਿਹਾ, ਸਾਨੂੰ ਉਹਨਾਂ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਕੋਈ ਸਾਨੂੰ ਸਪੋਰਟ ਕਰ ਰਿਹਾ, ਇਹ ਨਹੀਂ ਕਹਿਣਾ ਚਾਹੀਦਾ ਕਿ ਮੀਨਸ ਤੂੰ ਨਾ ਕਰਦਾ ਸਪੋਰਟ। ਇਹ ਜਿਹੜੀ ਗੱਲ ਆ ਇਹ ਫਿਰ ਸਾਨੂੰ ਲਾਈਫ 'ਚ ਡਾਊਨ ਕਰ ਦਿੰਦੀ ਹੈ, ਸਾਡੇ ਬਿਜ਼ਨਸ ਸਭ ਬੰਦ ਹੋ ਜਾਂਦੇ ਨੇ, ਕਿਉਂਕਿ ਇਹ ਸਾਰਾ ਨੇਚਰ ਦਾ ਹੀ ਪ੍ਰੋਗਰਾਮ ਹੁੰਦਾ ਰਚਿਆ ਹੋਇਆ। ਅਸੀਂ ਇੱਥੇ ਵੀ ਪਰਮਾਨੈਂਟ ਨਹੀਂ ਹੁੰਦੇ ਧਰਤੀ 'ਤੇ, ਜਿਹੜੀ ਸਾਡੀ ਕਈ ਗੱਲ 'ਤੇ ਹੀ ਸਭ ਕੁਝ ਠੀਕ ਹੋ ਜਾਣਾ। ਤੁਹਾਨੂੰ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਪਹਿਲਾਂ ਵਾਲੀਆਂ ਟਾਕਸ 'ਚ, ਇੱਕ ਵਟ ਇਜ਼ ਗੋਡ ਪਾਵਰ, ਇੱਕ ਆਪਣੀ ਟਾਕ ਆ, ਉਹਦੇ 'ਚ ਆਪਾਂ ਗੱਲ ਕੀਤੀ ਸੀ ਕਿ ਨੇਚਰ ਦੀ ਐਨਰਜੀ ਕਿਸ ਤਰ੍ਹਾਂ ਹੁੰਦੀ ਹੈ, ਕਿਸ ਤਰ੍ਹਾਂ ਮੀਨਸ ਕੰਮ ਕਰਦੀ ਹੈ ਕਿ ਵੱਡੇ ਤੋਂ ਵੱਡੇ ਬੰਦਿਆਂ ਨੂੰ ਵੀ ਨੇਚਰ ਜਿਹੜੀ ਆ ਧੂੜ ਚਟਾ ਦਿੰਦੀ ਹੈ। ਇਸ ਤਰੀਕੇ ਨਾਲ ਸਾਨੂੰ ਹਮੇਸ਼ਾ ਦੇਖਣਾ ਚਾਹੀਦਾ ਆਪਣਾ ਜਿਹੜਾ ਲੈਵਲ ਆਪਣਾ ਕੀ ਹੈ, ਅਤੇ ਜੇ ਅਸੀਂ ਰਾਈਜ਼ ਹੋ ਰਹੇ ਹਾਂ 5 ਸਾਲਾਂ 'ਚ, ਜੇ ਰਾਈਜ਼ ਹੋਏ ਹਾਂ ਜਾਂ 10 ਸਾਲਾਂ 'ਚ ਰਾਈਜ਼ ਹੋਏ ਹਾਂ, ਅਤੇ ਕਿਸ ਤਰ੍ਹਾਂ ਰਾਈਜ਼ ਹੋਏ ਹਾਂ, ਕਿਹੜੇ ਲੋਕ ਸੀ ਜਿਹੜੇ ਸਾਨੂੰ ਸਪੋਰਟ ਕਰਕੇ ਖੜ੍ਹੇ ਰਹੇ, ਅਤੇ ਉਹਨਾਂ ਨੇ ਆਪਣੇ ਆਪ ਨੂੰ ਨਹੀਂ ਦੇਖਿਆ ਉਹ ਮੀਨਸ ਕਿੰਨੇ ਪਰੇਸ਼ਾਨੀ 'ਚ ਖੜ੍ਹੇ ਨੇ।
ਸਿਰਫ ਉਹ ਇਸ ਤਰੀਕੇ ਨਾਲ ਸਪੋਰਟ 'ਚ ਖੜ੍ਹੇ ਰਹੇ ਕਿ ਅਸੀਂ ਇਹਨਾਂ ਲੋਕਾਂ ਨੂੰ ਡਿੱਗਣ ਨਹੀਂ ਦੇਣਾ। ਉਹ ਲੋਕਾਂ ਦੀ ਦੇਖਿਆ ਕਰੋ ਕਿ ਆਸ-ਪਾਸ ਜਿਹੜੇ ਕਿਹੜੇ ਤੁਹਾਨੂੰ ਸਪੋਰਟ 'ਚ ਜਿਨ੍ਹਾਂ ਨੇ ਕੀਤੀ ਲਾਈਫ 'ਚ, ਜਿਨ੍ਹਾਂ ਨੇ ਤੁਹਾਡਾ ਥੋੜ੍ਹਾ ਲੈਵਲ ਬਣਾਇਆ। ਇਹ ਨਹੀਂ ਕਿ ਕੱਲ੍ਹ ਨੂੰ ਤੁਸੀਂ ਪਹਿਲਾਂ ਥੋੜ੍ਹੇ ਜਿਹੇ ਪੁਰਾਣੇ ਘਰ 'ਚ ਰਹਿੰਦੇ ਸੀ ਅਤੇ ਅੱਜ ਹੁਣ ਤੁਹਾਡਾ ਸਾਰਾ ਕੁਛ ਬਿਲਡਿੰਗਾਂ ਬਣ ਗਈਆਂ ਅਤੇ ਆਪਣੇ ਆਪ ਹੀ ਆਪਾਂ ਬਣ ਗਏ। ਸਾਡੇ ਨਾਲ ਇੱਕ ਲੋਕ ਸੀਗੇ ਜਿਨ੍ਹਾਂ ਨੇ ਸਾਨੂੰ ਸਪੋਰਟ ਕੀਤੀ, ਸਪੋਰਟ ਰੱਖੀ, ਅਤੇ ਉਹਨਾਂ ਲੋਕਾਂ ਦੀ ਕੇਅਰ ਕਰਨੀ ਜ਼ਰੂਰੀ ਹੈ। ਜੇ ਜਿਹੜੇ ਬੰਦੇ ਕੇਅਰ ਨਹੀਂ ਕਰਦੇ ਉਹ ਫਿਰ ਘੁੰਮ ਮੁੜ ਘੇੜ ਕੇ ਉੱਥੇ ਹੀ ਆ ਜਾਂਦੇ ਜਿੱਥੋਂ ਚੱਲੇ ਹੁੰਦੇ ਆ। ਨੇਚਰ ਫਿਰ ਉਹਨਾਂ ਨੂੰ ਗਰੀਬੀ 'ਚ ਲੈ ਆਉਂਦੀ ਹੈ। ਇਹ ਚੀਜ਼ਾਂ ਆਪਾਂ ਇਸ ਕਰਕੇ ਡਿਸਕਸ ਕਰ ਰਹੇ ਹਾਂ ਕਿ ਜੋ ਮੀਨਸ ਟੀਨਸ ਨੇ, ਟੀਨੇਜਰਸ ਨੇ, ਜਿਨ੍ਹਾਂ ਨੇ ਜੇ ਲਾਈਫ ਦੇਖਣੀ ਆ ਉਹਨਾਂ ਨੂੰ ਇਹ ਜ਼ਰੂਰ ਪਤਾ ਲੱਗੇ ਕਿ ਇਹ ਕਿਸ ਤਰ੍ਹਾਂ ਦੇ ਲੋਕਾਂ ਦੇ ਬ੍ਰੇਨ ਹੁੰਦੇ ਨੇ। ਇੱਕ ਤਾਂ ਆਪਾਂ ਪਹਿਲਾਂ ਡਿਸਕਸ ਕੀਤਾ ਸਾਰਾ, ਅਤੇ ਇੱਕ ਆਪਾਂ ਜਿਹੜੇ ਸੈਕਿੰਡ ਟਾਈਮ 'ਤੇ ਕਹਿ ਰਹੇ ਹਾਂ ਕਿ ਆਪਾਂ ਆਪਣੇ ਆਪ ਨੂੰ ਵੀ ਦੇਖਣਾ, ਕਿਹੜੇ ਸਾਨੂੰ ਮੀਨਸ ਸਪੋਰਟ ਕਰ ਰਹੇ ਨੇ ਅਤੇ ਅਸੀਂ ਉਹਨਾਂ ਦਾ ਧਿਆਨ ਵੀ ਰੱਖਣਾ। ਕਿਉਂਕਿ ਜੇ ਆਪਾਂ ਨੂੰ ਇਹ ਗੱਲਾਂ ਪਹਿਲਾਂ ਪਤਾ ਲੱਗ ਜਾਣਗੀਆਂ ਤਾਂ ਫਿਰ ਸਾਡੀ ਲਾਈਫ ਦੇ ਵਿੱਚ ਪ੍ਰੋਗਰੈਸ ਹੀ ਹੋਏਗੀ, ਕਦੇ ਡਾਊਨਫਾਲ ਨਹੀਂ ਹੋਏਗਾ। ਜੇ ਡਾਊਨਫਾਲ ਹੀ ਹੋਏਗਾ ਤਾਂ ਸਾਡੇ ਕੋਲ ਇੱਕ ਐਨਰਜੀ ਹੋਏਗੀ ਜੋ ਸਾਨੂੰ ਸਹਾਰਾ ਦੇਵੇਗੀ। ਜੇ ਅਸੀਂ ਠੀਕ ਹਾਂ, ਜੇ ਅਸੀਂ ਕਿਸੇ ਨੂੰ ਧੋਖਾ ਨਹੀਂ ਦੇ ਰਹੇ, ਜੇ ਅਸੀਂ ਆਪਣੀ ਲਾਈਫ 'ਚ ਠੀਕ ਚੱਲ ਰਹੇ ਹਾਂ, ਅਤੇ ਹਮੇਸ਼ਾ ਮਨੋਕਾਮਨਾ ਸਾਡੀ ਇਹੀ ਹੁੰਦੀ ਹੈ ਕਿ ਜਿਹੜੇ ਹਾਰਡ ਵਰਕਰ ਨੇ, ਦੂਜੇ ਦੇ ਭਲੇ ਕਰਨ ਵਾਲੇ ਨੇ, ਉਹਨਾਂ ਨੂੰ ਰੇਜ਼ ਮਿਲੇ ਲਾਈਫ 'ਚ। ਜਦੋਂ ਸਾਡਾ ਬ੍ਰੇਨ ਭਲੇ ਵਾਲਾ ਹੁੰਦਾ 100%, ਆਪਾਂ ਹਮੇਸ਼ਾ ਦੂਸਰੇ ਦੀ ਸਪੋਰਟ ਹੀ ਚਾਹੁੰਦੇ ਹਾਂ। ਉਹਨਾਂ ਦੇ ਨਾਲ ਨੇਚਰ ਹਮੇਸ਼ਾ ਹੁੰਦੀ, ਚਾਹੇ ਉਹਨਾਂ ਦਾ ਡਾਊਨਫਾਲ ਹੋਵੇ, ਅਤੇ ਫਿਰ ਉੱਥੋਂ ਵੀ ਆਪਾਂ ਮੀਨਸ ਇੱਕ ਕੋਈ ਕੰਮ ਫਿਰ ਸਟਾਰਟ ਕਰ ਸਕਦੇ ਹਾਂ। ਇਹ ਚੀਜ਼ਾਂ ਨੂੰ ਬਿਲਡ ਕਰਨਾ ਪੈਂਦਾ। ਜਿਸ ਤਰ੍ਹਾਂ ਆਪਾਂ ਕਹਿੰਦੇ ਹਾਂ ਕਿ ਪਹਿਲਾਂ ਹੀ ਸਾਨੂੰ ਇਹ ਦੇਖਣਾ ਪੈਂਦਾ ਆਪਣੀ ਲਾਈਫ ਦੇ ਵਿੱਚ ਕਿ ਆਪਾਂ ਆਪਣੇ ਬ੍ਰੇਨ ਨੂੰ ਇਸ ਤਰੀਕੇ ਨਾਲ ਬਣਾਈਏ, ਆਪਾਂ ਇੱਕ ਆਪਣੇ ਬ੍ਰੇਨ ਨੂੰ ਟ੍ਰੇਨਡ ਕਰੀਏ ਕਿ ਅਸੀਂ ਭਲੇ ਦੇ ਵਿੱਚ ਰਹਿਣਾ, ਅਤੇ ਜਿਹੜਾ ਬੰਦਾ ਸਾਨੂੰ ਸਪੋਰਟ ਕਰ ਰਿਹਾ ਉਹਦੀ ਵੀ ਅਸੀਂ ਮਦਦ ਕਰਨੀ ਆ। ਅਤੇ ਫਿਰ ਇਹ ਦੋ ਚੀਜ਼ਾਂ ਹੀ ਹੁੰਦੀਆਂ ਵਾ, ਇੱਕ ਆਪਾਂ ਭਲੇ 'ਚ ਰਹਿਣਾ ਹੁੰਦਾ, ਜੇ ਜੋ ਲੋਕ ਸਾਡੀ ਮਦਦ ਕਰ ਰਹੇ ਨੇ ਉਹਨਾਂ ਨੂੰ ਅਸੀਂ ਸਪੋਰਟ ਕਰਨਾ ਹੁੰਦਾ, ਅਤੇ ਫਿਰ ਸਾਡੀ ਜਿਹੜੀ ਪ੍ਰੋਗਰੈਸ ਰੁਕ ਨਹੀਂ ਸਕਦੀ। ਇੱਕ ਮੀਨਸ ਜਿਹੜੇ ਹੁਣ ਲੋਕ ਨੇ ਉਹ ਪਤਾ ਨਹੀਂ ਇਹ ਗੱਲ ਨੂੰ ਕਿਉਂ ਨਹੀਂ ਸਮਝਦੇ, ਚਾਹੇ ਏਜ ਜ਼ਿਆਦਾ ਵੀ ਹੋ ਜੇ, 30-35 ਸਾਲ ਵਾਲੇ ਵੀ ਜਿਹੜੇ ਮਿਲਣਗੇ ਉਹ ਵੀ ਇਸ ਤਰ੍ਹਾਂ ਹੀ ਮੀਨਸ ਦੇਖਦੇ ਨੇ ਕਿ ਸਾਡੀ ਕੋਈ ਪ੍ਰੋਗਰੈਸ ਨਹੀਂ ਹੋਈ, ਸਾਡੇ ਕੋਲ ਪੈਸਾ ਨਹੀਂ ਆਇਆ, ਪਰ ਉਹ ਆਪਣੀ ਲਾਈਫ ਨੂੰ ਕਦੇ ਵੀ ਸਟੱਡੀ ਨਹੀਂ ਕਰਦੇ ਕਿ ਜਿਹੜੀ ਸਾਡੀ ਪਿਛਲੀ ਲਾਈਫ ਲੰਘੀ ਆ ਉਹਦੇ 'ਚ ਕਿੰਨੇ ਬੰਦੇ ਚੰਗੇ ਸੀ ਜਿਨ੍ਹਾਂ ਨੇ ਸਾਨੂੰ ਚੰਗੀ ਸਲਾਹ ਦਿੱਤੀ, ਚੰਗਾ ਕੁਛ ਸਾਡੇ ਅੱਗੇ ਰੱਖਿਆ, ਸਾਨੂੰ ਕੁਛ ਮਾੜੇ ਟਾਈਮ 'ਤੇ ਮਦਦ ਵੀ ਕੀਤੀ, ਜਦੋਂ ਸਾਨੂੰ ਲੋੜ ਸੀ ਫੋਨ ਕਰਨ 'ਤੇ ਸਾਡੇ ਕੋਲ ਵੀ ਆਏ, ਸਾਡਾ ਜਿਹੜਾ ਮਾੜਾ ਟਾਈਮ ਵੀ ਲੰਘਾਇਆ। ਜਦੋਂ ਅਸੀਂ ਉਹਨਾਂ ਲੋਕਾਂ ਨੂੰ ਭੁੱਲ ਜਾਂਗੇ ਜਿਹੜੇ ਸਾਨੂੰ ਸਪੋਰਟ ਕਰ ਰਹੇ ਸੀ, ਸਾਨੂੰ ਜੋ ਰੇਜ਼ ਦੇਣਾ ਚਾਹੁੰਦੇ ਸੀ, ਲਿਫਟ ਕਰਨਾ ਚਾਹੁੰਦੇ ਸੀ, ਅਤੇ ਫਿਰ ਸਾਡਾ ਰੇਜ਼ ਕਿੱਥੋਂ ਹੋਏਗਾ। ਇੱਕ ਤਾਂ ਹੁਣ ਉਹ ਲੋਕ ਹੋ ਗਏ ਜਿਹੜੇ ਜਿਨ੍ਹਾਂ ਨੂੰ ਪਤਾ ਹੁੰਦਾ ਸਾਡਾ ਰੇਜ਼ ਕਰ ਰਹੇ ਆ, ਪਰ ਉਹ ਚੁੱਪ ਰਹਿੰਦੇ ਆ, ਚੁੱਪ-ਚਾਪ ਰੇਜ਼ ਹੁੰਦੇ ਆ ਅਤੇ ਬਾਅਦ 'ਚ ਉਹਨਾਂ ਨੂੰ ਭੁੱਲ ਜਾਂਦੇ ਆ। ਉਹ ਲੋਕ ਵੀ ਆਖਿਰਕਾਰ ਮੀਨਸ ਉੱਥੇ ਹੀ ਆ ਜਾਂਦੇ ਜਿੱਥੋਂ ਚੱਲੇ ਹੁੰਦੇ ਆ। ਇੱਕ ਉਹ ਲੋਕ ਹੁੰਦੇ ਆ ਜਿਹੜੇ ਰੇਜ਼ ਕਰਨ ਵਾਲਿਆਂ ਨੂੰ ਦੇਖਦੇ ਹੀ ਨਹੀਂ, ਉਹ ਆਪਣਾ ਰੇਜ਼ ਅਸੈਪਟ ਹੀ ਨਹੀਂ ਕਰਦੇ। ਜੇ ਕੋਈ ਰੇਜ਼ ਵੀ ਉਹਨਾਂ ਨੂੰ ਕਰ ਰਿਹਾ, ਉਹ ਕੀ ਕਰਦੇ ਨੇ, ਲੜ ਕੇ ਸਾਈਡ 'ਤੇ ਹੋ ਜਾਂਦੇ ਨੇ। ਉਹ ਵੀ ਇੱਕ ਇਸ ਤਰ੍ਹਾਂ ਦੇ ਵੀ ਬ੍ਰੇਨ ਨੇ ਕਿ ਉਹ ਕਿਸ ਤਰ੍ਹਾਂ ਉਹ ਮੀਨਸ ਸੋਚਦੇ ਨੇ, ਜੋ ਉਹਨਾਂ ਨੂੰ ਰੇਜ਼ ਕਰਨ ਵਾਸਤੇ ਜਦੋਂ ਲੋਕ ਆਏ, ਜਦੋਂ ਮੀਨਸ ਸਹਾਰਾ ਦੇਣ ਵਾਲੇ ਆਏ, ਅਤੇ ਉਦੋਂ ਉਹ ਜਿਹੜੇ ਸੀ ਲੋਕ ਉਹਨਾਂ ਨੂੰ ਕੁਛ ਸਮਝਿਆ ਨਹੀਂ, ਅਤੇ ਉਹ ਫਿਰ ਰੇਜ਼ ਨਹੀਂ ਹੁੰਦਾ, ਫਿਰ ਸਾਡੀ ਲਾਈਫ ਉੱਥੇ ਹੀ ਰਹਿ ਜਾਂਦੀ ਆ। ਉਹ ਮੀਨਸ ਪਤਾ ਨਹੀਂ ਹੁਣ ਆਪਣੇ ਵਿੱਚ ਕੋਈ ਫੀਅਰ ਹੁੰਦਾ ਆ, ਜਾਂ ਫਿਰ ਆਪਣੇ ਵਿੱਚ ਕੋਈ ਈਗੋ ਜ਼ਿਆਦਾ ਹੁੰਦੀ ਆ ਕਿ ਆਪਾਂ ਜਿਹੜੀ ਲਾਈਫ ਦੇ ਵਿੱਚ ਰੇਜ਼ ਦੇਣ ਵਾਲਿਆਂ ਨੂੰ ਮੀਨਸ ਕੇਅਰ ਨਹੀਂ ਕਰਦੇ, ਉਹਨਾਂ ਨੂੰ ਥੋੜ੍ਹਾ ਬਹੁਤ ਸਨਮਾਨ ਨਹੀਂ ਦਿੰਦੇ। ਪਰ ਜਿਹੜੇ ਚਲਾਕ ਲੋਕ ਹੁੰਦੇ ਨੇ ਟਾਈਮ 'ਤੇ ਸਨਮਾਨ ਦਿੰਦੇ ਰਹਿੰਦੇ ਨੇ, ਪੂਰਾ ਸਨਮਾਨ ਕਰਦੇ ਨੇ, ਰਿਸਪੈਕਟ ਕਰਦੇ ਨੇ, ਪਰ ਜਦੋਂ ਉੱਪਰ ਉਹ ਲੈਵਲ 'ਤੇ ਪਹੁੰਚ ਜਾਂਦੇ ਨੇ ਫਿਰ ਉਹ ਬੰਦੇ ਨੂੰ ਛੱਡ ਦਿੰਦੇ ਨੇ, ਫਿਰ ਕਹਿੰਦੇ ਨੇ ਕਿ ਹੁਣ ਤਾਂ ਅਸੀਂ ਛੱਡਤਾ, ਹੁਣ ਕੀ ਲੈਣਾ। ਉੱਥੇ ਉਹਨਾਂ ਦੀ ਹੁੰਦੀ ਤਾਂ ਮਿਸਟੇਕ ਹੀ ਆ, ਕਿਉਂਕਿ ਉਹਨਾਂ ਨੂੰ ਨੇਚਰ ਨਹੀਂ ਪਤਾ, ਕਿਉਂਕਿ ਨੇਚਰ ਨੇ ਸਭ ਕੁਝ ਦੇਖਿਆ ਹੁੰਦਾ। ਅਤੇ ਜਿਹੜੇ ਤਾਂ ਫਿਰ ਉਹ ਚੀਜ਼ਾਂ ਫਿਰ ਦੁਬਾਰਾ ਉਹੀ ਹੈਪਨ ਹੋਣ ਲੱਗ ਜਾਂਦੀਆਂ ਜਿਹੜੀਆਂ ਅੱਜ ਤੋਂ ਮੀਨਸ ਤੁਸੀਂ ਕਹਿ ਲਓ ਕਿ 40 ਸਾਲ ਪਹਿਲਾਂ ਹੋਈਆਂ ਹੁੰਦੀਆਂ।
ਫਿਰ ਉਹ ਸਟ੍ਰੈਸ ਤਾਂ ਫਿਰ ਆਉਣਾ ਹੀ ਆਉਣਾ। ਹੁਣ ਆਪਾਂ ਦੋ ਟਾਈਪ ਦੇ ਜਿਸ ਤਰ੍ਹਾਂ ਦੇਖੇ ਆ, ਇਹ ਦੋ ਚੀਜ਼ਾਂ ਹੁੰਦੀਆਂ ਲਾਈਫ 'ਚ। ਹੁਣ ਜਦੋਂ ਵੀ ਆਪਾਂ ਲਾਈਫ ਦੇ ਵਿੱਚ ਦੇਖਣਾ ਕਿ ਜਿਹੜੇ ਡਿਫਰੈਂਟ ਮਾਈਂਡਸ ਹੁੰਦੇ ਨੇ, ਉਹਨਾਂ ਦੀ ਜਿਹੜੀ ਥਿੰਕਿੰਗ ਆ ਉਹ ਕਿਸ ਤਰ੍ਹਾਂ ਸਾਨੂੰ ਅਫੈਕਟ ਕਰਦੀ ਆ। ਉਹ ਹੁਣ ਇਫੈਕਟ ਦੇ ਆਪਾਂ ਇੰਨੇ ਕੇਸਿਸ ਹੁਣ ਡਿਸਕਸ ਕੀਤੇ ਨੇ। ਇੱਕ ਮੀਨਸ ਕਈ ਵਾਰ ਤਾਂ ਇਸ ਤਰ੍ਹਾਂ ਹੁੰਦਾ ਕਿ ਜਿਹੜੇ ਸਾਡੇ ਬਹੁਤ ਹੀ ਕਲੋਜ਼ ਹੁੰਦੇ ਨੇ, ਚਾਹੇ ਜਿਹੜੇ ਮੀਨਸ ਸਾਡਾ ਕਦੇ ਨੁਕਸਾਨ ਵੀ ਨਹੀਂ ਕਰਦੇ ਅਤੇ ਸਾਡੇ ਨਾਲ ਵੀ ਹਮੇਸ਼ਾ ਰਹਿੰਦੇ ਨੇ ਅਤੇ ਸਾਡੇ ਸਪੋਰਟ ਵੀ ਕਰਨਾ ਚਾਹੁੰਦੇ ਨੇ, ਉਹਨਾਂ ਦੇ ਵਿੱਚ ਵੀ ਕਈ ਵਾਰ ਸਾਨੂੰ ਅਸੀਂ ਉਹਨਾਂ ਨਾਲ ਅਟੈਚ ਹੁੰਦੇ ਹਾਂ। ਉਹਨਾਂ ਦੇ ਨਾਲ ਇਮੋਸ਼ਨਲੀ ਅਟੈਚ ਹੋਣ ਕਾਰਨ ਅਸੀਂ ਆਪਣੇ ਜੋ ਸਾਨੂੰ ਪਸੰਦ ਹੁੰਦਾ ਉਹ ਅਸੀਂ ਚੀਜ਼ਾਂ ਨੂੰ ਮਤਲਬ ਕਿ ਅਸੈਪਟ ਨਹੀਂ ਕਰਦੇ। ਇਹ ਚੀਜ਼ ਵੀ ਹੁੰਦੀ ਆ ਲਾਈਫ ਦੇ ਵਿੱਚ ਕਿ ਇਹ ਚੀਜ਼ ਨਹੀਂ ਹੋਣੀ ਚਾਹੀਦੀ। ਮੀਨਸ ਤੁਹਾਨੂੰ ਇੰਨਾ ਕੁ ਸਟਰੋਂਗ ਲਾਈਫ 'ਚ ਬਣਨਾ ਚਾਹੀਦਾ ਕਿ ਜੋ ਤੁਹਾਡੀ ਚੋਇਸ ਆ ਉਹ ਤੁਸੀਂ ਆਪਣੀ ਚੋਇਸ ਨਾਲ ਕੰਮ ਕਰੋ। ਹੁਣ ਕੱਲ੍ਹ ਨੂੰ ਕੋਈ ਮੰਨ ਲਓ ਐਜੂਕੇਟਡ ਨਹੀਂ ਬੰਦਾ, ਜਾਂ ਐਜੂਕੇਟਡ ਆ ਅਤੇ ਕੋਈ ਜੋਬ ਨਹੀਂ ਆਪਣੇ, ਹੁਣ ਅੱਜ ਕੱਲ੍ਹ ਹੈਗੀਆਂ ਜੋਬਸ ਤਾਂ ਹੈ ਹੀ ਨਹੀਂ ਆਪਣੇ, ਅਤੇ ਉਹ ਹੁਣ ਕੋਈ ਬਿਜ਼ਨਸ ਸਟਾਰਟ ਕਰਨਾ ਚਾਹੁੰਦਾ, ਉਹਦੇ ਕੋਲ ਆਈਡੀਆ ਹੈ ਕਿ ਮੈਂ ਮੀਨਸ ਆਹ ਬਿਜ਼ਨਸ ਸਟਾਰਟ ਕਰ ਲੈਣਾ, ਇਹਦੀ ਜਿਹੜੀ ਸਟਾਰਟਅਪ ਜਿਹੜੀ ਕੋਸਟ ਆ ਉਹ ਵੀ ਘੱਟ ਆ, ਅਤੇ ਮੈਨੂੰ ਇਸ ਚੀਜ਼ ਦੀ ਨੌਲੇਜ ਵੀ ਹੈ, ਅਤੇ ਮੈਂ ਮੇਰੇ 'ਤੇ ਕੋਈ ਲੋਨ ਵੀ ਨਹੀਂ ਹੋਏਗਾ, ਅਤੇ ਮੇਰਾ ਜਿਹੜਾ ਇੱਕ ਵਧੀਆ ਸਰਕਲ ਚੱਲ ਪਏਗਾ। ਪਰ ਉਹ ਕੀ ਹੁੰਦਾ ਕਿ ਜਦੋਂ ਆਪਾਂ ਆਸ-ਪਾਸ ਲੋਕਾਂ ਦੇ ਨਾਲ ਇਮੋਸ਼ਨਲੀ ਅਟੈਚ ਹੁੰਦੇ ਨੇ, ਉਹ ਫਿਰ ਆਪਣਾ ਆਈਡੀਆ ਦੱਸਦੇ ਨੇ, ਅਸੀਂ ਉਹੀ ਮੰਨ ਲੈਂਦੇ ਹਾਂ। ਉਹਦੇ ਵਿੱਚ ਵੀ ਫਿਰ ਉਹਨਾਂ ਦੇ ਆਈਡੀਆ ਆਪਾਂ ਇਮੋਸ਼ਨਲੀ ਅਟੈਚ ਉਹ ਹੁੰਦੇ ਵੀ ਠੀਕ ਨੇ, ਚਲੋ ਆਪਣੇ ਨਾਲ ਮਿਲ ਵਰਤਨ ਜਿਸ ਤਰ੍ਹਾਂ ਹੁੰਦਾ, ਪਰ ਆਪਾਂ ਉੱਥੇ ਬੋਲ ਨਹੀਂ ਪਾਉਂਦੇ। ਇਹ ਸਾਡੇ ਵਿੱਚ ਸਟਰੈਂਥ ਹੋਣੀ ਬਹੁਤ ਜ਼ਰੂਰੀ ਹੈ ਕਿ ਜਿਹੜੀ ਆਪਣੀ ਚੋਇਸ ਆ ਉਹਨੂੰ ਦੱਸਣਾ ਸਿੱਖੋ। ਇਹ ਨਹੀਂ ਕਿ ਜੇ ਸਾਡੇ ਕੋਈ ਜ਼ਿਆਦਾ ਕਲੋਜ਼ ਬੰਦੇ ਨੇ, ਜ਼ਿਆਦਾ ਹੈਲਪ ਵਾਲੇ ਨੇ, ਕਿ ਅਸੀਂ ਉੱਥੇ ਦਬ ਜਾਣਾ। ਨਹੀਂ, ਤੁਸੀਂ ਆਪਣੀ ਚੋਇਸ ਵੀ ਦੱਸਣੀ, ਕਿਉਂਕਿ ਤੁਹਾਡਾ ਲਾਈਫ ਦਾ ਐਕਸਪੀਰੀਅੰਸ ਆ, ਜੋ ਤੁਹਾਡੀ ਚੋਇਸ ਆ ਉਹ ਜੇ ਹੋ ਸਕਦਾ ਕਿ ਬਿਜ਼ਨਸ ਬਹੁਤ ਵਧੀਆ ਬਣਾ ਦੇ, ਕਿ ਜਿਹੜੀ ਦੂਸਰੇ ਬੰਦੇ ਦੀ ਚੋਇਸ ਉਹ ਤੁਹਾਨੂੰ ਸੂਟ ਨਾ ਕਰੇ। ਇਹ ਇੱਕ ਥਰਡ ਆ ਗਿਆ ਆਪਣਾ ਕੇਸ, ਜਿਹੜਾ ਆਪਾਂ ਦੇਖ ਸਕਦੇ ਹਾਂ ਇਸ ਤਰ੍ਹਾਂ ਕਿ ਦੂਸਰੇ ਦੇ ਇਮੋਸ਼ਨਸ ਵਿੱਚ ਆ ਕੇ ਆਪਣੀਆਂ ਜਿਹੜੀਆਂ ਚੋਇਸਿਸ ਆ, ਚਾਹੇ ਉਹ ਬਿਜ਼ਨਸ ਆ, ਚਾਹੇ ਤੁਸੀਂ ਛੋਟੇ ਤੋਂ ਛੋਟੀ ਸ਼ੋਪਿੰਗ ਵੀ ਕਰਦੇ ਆ, ਉਹਦੇ ਵਿੱਚ ਵੀ ਤੁਹਾਡੀਆਂ ਆਪਣੀਆਂ ਚੋਇਸਿਸ ਹੋਣੀਆਂ ਚਾਹੀਦੀਆਂ ਨੇ। ਉਹ ਤੁਸੀਂ ਦੂਸਰੇ ਦਾ ਜਿਹੜਾ ਇੱਕ ਮਾਈਂਡ ਆ ਉਹਦੇ ਹਿਸਾਬ ਨਾਲ ਨਹੀਂ ਚੱਲਣਾ, ਕਿਉਂਕਿ ਜੋ ਬੰਦੇ ਮਾਈਂਡ ਦੇ ਹਿਸਾਬ ਨਾਲ ਚੱਲਦੇ ਨੇ ਉਹਨਾਂ ਨੂੰ ਇਹ ਸ਼ਾਇਦ ਥੋੜ੍ਹਾ ਜਿਹਾ ਨਾ ਲੱਗੇ ਠੀਕ ਗੱਲ ਆਪਣੀ, ਥੋੜ੍ਹੇ ਜੋ ਇਹ ਇਰੀਟੇਟ ਵੀ ਹੋ ਸਕਦੇ ਨੇ, ਕਿਉਂਕਿ ਆਪਾਂ ਗੱਲ ਜੋ ਕਰ ਰਹੇ ਹਾਂ ਇਹ ਇੱਕ ਮਾਈਂਡ ਦੀ ਹੀ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਦੂਸਰੇ ਦਾ ਜਿਹੜੀ ਥਿੰਕਿੰਗ ਆ ਉਹ ਕਿਸ ਤਰ੍ਹਾਂ ਸਾਨੂੰ ਇਫੈਕਟ ਕਰਦੀ ਹੈ। ਇਹੀ ਆਪਾਂ ਗੱਲ ਕਰ ਰਹੇ ਹਾਂ ਕਿ ਸੋਚ ਕੋਈ ਬੰਦਾ ਦੂਸਰਾ ਰਿਹਾ ਹੁੰਦਾ, ਇਫੈਕਟ ਉਹਦਾ ਸਾਡੇ 'ਤੇ ਆ ਜਾਂਦਾ। ਚਾਹੇ ਆਪਾਂ ਸ਼ੋਪਿੰਗ ਦੀ ਛੋਟੀ ਤੋਂ ਛੋਟੀ ਹੁਣ ਆਪਾਂ ਐਗਜ਼ਾਮਪਲ ਆਪਣਾ ਸ਼ੇਅਰ ਕੀਤੀ ਹੈ ਕਿ ਤੁਸੀਂ ਕਿਸੇ ਨਾਲ ਜਾਂਦੇ ਆ ਸ਼ੋਪਿੰਗ ਵਾਸਤੇ। ਹੁਣ ਜੇ ਸ਼ੋਪਿੰਗ ਵਾਸਤੇ ਜਾਂਦੇ ਹਾਂ ਕਿ ਜੋ ਬੰਦਾ ਦੂਸਰਾ ਸਮਾਨ ਲੈ ਰਿਹਾ ਉਹਦਾ ਸਾਡੇ 'ਤੇ ਥੋੜ੍ਹਾ ਜਿਹਾ ਰੋਹਬ ਹੁੰਦਾ, ਜਿਸ ਤਰ੍ਹਾਂ ਥੋੜ੍ਹਾ ਆਪਾਂ ਅਟੈਚ ਹੁੰਦੇ ਹਾਂ, ਅਤੇ ਜੋ ਸਾਨੂੰ ਕਹਿ ਰਿਹਾ ਉਹੀ ਆਪਾਂ ਸਭ ਕੁਝ ਖਰੀਦ ਰਹੇ ਹਾਂ। ਆਪਣੀ ਚੋਇਸ ਅਸੀਂ ਦੱਸ ਹੀ ਨਹੀਂ ਰਹੇ। ਉੱਥੇ ਸਾਨੂੰ ਆਪਣੀ ਚੋਇਸਿਸ ਦੱਸਣੀਆਂ ਜ਼ਰੂਰੀ ਹੁੰਦੀਆਂ ਨੇ, ਕਿਉਂਕਿ ਇੱਕ ਸਾਡੀ ਮੈਂਟਲ ਐਕਸਰਸਾਈਜ਼ ਦਾ ਕੰਮ ਕਰਦੀਆਂ ਨੇ ਚੀਜ਼ਾਂ। ਜੇ ਅਸੀਂ ਆਪਣੀਆਂ ਚੋਇਸਿਸ ਦੱਸਾਂਗੇ ਫਿਰ ਹੀ ਸਾਡਾ ਜਿਹੜਾ ਲੈਵਲ ਆ ਇੱਕ ਬ੍ਰੇਨ ਦਾ ਉਹ ਠੀਕ ਰਹੇਗਾ। ਅਸੀਂ ਫਿਰ ਦੂਸਰੇ ਦੇ ਬ੍ਰੇਨ ਦੇ ਅੰਡਰ ਨਹੀਂ ਆਵਾਂਗੇ। ਨਹੀਂ ਤਾਂ ਇਮੋਸ਼ਨਸ ਦੇ ਨਾਲ ਅਸੀਂ ਇੰਨਾ ਅਟੈਚ ਹੋ ਜਾਂਦੇ ਫਿਰ ਸਾਨੂੰ ਯੂਜ਼ ਟੂ ਹੋ ਜਾਂਦੇ। ਫਿਰ ਆਪਾਂ ਜੋ ਸਾਡੀ 30 ਈਅਰਸ 35 ਈਅਰਸ ਦੀ ਏਜ ਹੁੰਦੀ ਹੈ ਅਤੇ ਉਹ ਲੋਕ ਹੀ ਸਾਨੂੰ ਫਿਰ ਡਾਊਨ ਕਰਨਾ ਸ਼ੁਰੂ ਕਰ ਦਿੰਦੇ ਨੇ ਕਿ ਤੁਸੀਂ ਨਾ ਕਰਦੇ ਇਹ ਗੱਲ, ਤੁਹਾਨੂੰ ਕਿਹਨੇ ਕਿਹਾ ਸੀ, ਨਾ ਸੁਣਦੇ। ਫਿਰ ਉਸ ਟਾਈਮ 'ਤੇ ਜੋ ਸਟ੍ਰੋਕ ਲੱਗਦੇ ਨੇ ਅਤੇ ਉਹ ਬੰਦਾ ਹੀ ਜਾਣਦਾ ਨੇ ਜਿਹਨੂੰ ਇਹ ਸਟ੍ਰੋਕ ਲੱਗਦੇ ਨੇ। ਇਸ ਕਰਕੇ ਆਪਣੀਆਂ ਚੋਇਸਿਸ, ਆਪਣੀਆਂ ਪ੍ਰੈਫਰੈਂਸਿਸ ਹਮੇਸ਼ਾ ਕਲੀਅਰਲੀ ਦੱਸ ਦਿਓ ਕਿ ਮੇਰੀ ਇਹ ਚੋਇਸ ਆ, ਮੇਰੀ ਇਹ ਪ੍ਰੈਫਰੈਂਸ ਆ, ਮੈਂ ਆਪਣਾ ਕੰਮ ਇਸ ਤਰ੍ਹਾਂ ਕਰਨਾ। ਅਤੇ ਫਿਰ ਤੁਹਾਡੀ ਜਿਹੜੀ ਲਾਈਫ ਆ ਵਿਦਆਊਟ ਇੱਕ ਸਟਰੈਸ ਜਾਏਗੀ। ਆਪਣੀਆਂ ਚੋਇਸਿਸ ਨੂੰ, ਆਪਣੀਆਂ ਫੀਲਿੰਗਸ ਨੂੰ ਕਦੇ ਵੀ ਦਬਾਓ ਨਾ।
ਜੇ ਆਪਾਂ ਆਪਣੀਆਂ ਚੋਇਸਿਸ ਨੂੰ ਫੀਲਿੰਗਸ ਨੂੰ ਮੀਨਸ ਦਬਾਵਾਂਗੇ, ਇੱਕ ਤਾਂ ਸਾਡਾ ਜਿਹੜਾ ਬ੍ਰੇਨ ਆ, ਜਿਹੜੇ ਥੋਟਸ ਆ ਉਹ ਦਬ ਜਾਣਗੇ। ਤੇ ਦੂਸਰੀ ਹੈ ਕਿ ਜਦੋਂ ਆਉਣ ਵਾਲੇ ਟਾਈਮ 'ਚ ਯੂਜ਼ ਟੂ ਹੋ ਗਏ ਤਾਂ ਸਾਨੂੰ ਜਿਹੜਾ ਇੱਕ ਜਿਸ ਤਰ੍ਹਾਂ ਆਪਾਂ ਬਲੌਕ ਹੋ ਗਏ, ਇਸ ਤਰੀਕੇ ਨਾਲ ਸਾਨੂੰ ਮਹਿਸੂਸ ਹੋਏਗਾ। ਸਾਨੂੰ ਅੱਗੇ ਮੀਨਸ ਸੋਚਿਆ ਨਹੀਂ ਜਾਣਾ ਅਸੀਂ ਕੀ ਕਰੀਏ। ਜੇ ਅਸੀਂ 10-15 ਸਾਲ ਆਪਣੇ ਇਮੋਸ਼ਨਲੀ ਅਟੈਚਡ ਲੋਕਾਂ ਨਾਲ ਰਹਿ ਕੇ ਉਹਨਾਂ ਦੀਆਂ ਚੋਇਸਿਸ ਨਾਲ ਹੀ ਕੰਮ ਕਰੀਏ ਤੇ ਉਹਨਾਂ ਦੀ ਥਿੰਕਿੰਗ ਦੇ ਨਾਲ ਹੀ ਚੱਲੀਏ ਤਾਂ ਸਾਰਾ ਇਫੈਕਟ ਸਾਡੇ 'ਤੇ ਆਏਗਾ, ਚਾਹੇ ਉਹ ਆਪਣੇ ਮੂੰਹੋਂ ਇੱਕ ਵੀ ਸ਼ਬਦ ਤੁਹਾਨੂੰ ਰੋਂਗ ਨਾ ਕਹਿਣ। ਕਿਉਂਕਿ ਉੱਥੇ ਫਿਰ ਆਖਿਰ 'ਤੇ ਜਿਹੜਾ ਕਸੂਰ ਆਪਣਾ ਹੀ ਕੱਢਿਆ ਜਾਏਗਾ ਕਿ ਤੁਸੀਂ ਆਪਣੀਆਂ ਚੋਇਸਿਸ ਦੱਸਦੇ, ਆਪਣੀਆਂ ਪ੍ਰੈਫਰੈਂਸਿਸ ਦੱਸਦੇ। ਇਹ ਹੁਣ ਮੇਰੇ ਹਿਸਾਬ ਨਾਲ ਅੱਜ ਦਾ ਟੌਪਿਕ ਸੀ। ਅਤੇ ਆਪਾਂ ਥੋੜ੍ਹੇ ਜਿਹੇ ਅੱਜ ਸੌਂਗਸ ਵਿੱਚ ਬਿਜ਼ੀ ਸੀ, ਹੋ ਸਕਦਾ ਕਿ ਥੋੜ੍ਹਾ ਜਿਹਾ ਆਪਾਂ ਡਾਇਵਰਟ ਹੋ ਗਏ ਹੋਈਏ। ਇੱਕ ਉਹ ਮੈਂ ਸੌਂਗ ਸੁਣਿਆ ਵੀ ਸੀ, ਹੁਣ ਮੈਂ ਭੁੱਲ ਗਿਆ, 2-3 ਲਾਈਨਾਂ ਸ਼ਾਇਦ ਮੈਂ ਇਹਦੇ 'ਚ ਗਾਈਆਂ ਵੀ ਹੋਈਆਂ। ਉਹ ਤੁਸੀਂ ਕਮੈਂਟ ਕਰਕੇ ਦੇਖਿਓ ਕਿ ਸਾਊਂਡ ਕੋਈ ਆਈ ਆ ਠੀਕ। ਹੋ ਸਕਦਾ ਕਿ ਆਪਾਂ ਥੋੜ੍ਹੇ ਬਹੁਤ ਡਾਇਵਰਟ ਹੋਈਏ, ਕਿ ਟੌਪਿਕ ਆਪਣਾ ਜਿਹੜਾ ਪੜ੍ਹਨ 'ਚ ਥੋੜ੍ਹਾ ਜਿਹਾ ਮਿਸਟੇਕ ਹੋ ਗਈ ਹੋਵੇ। ਅਤੇ ਕਿਉਂਕਿ ਜਦੋਂ ਗਾਣਿਆਂ ਵੱਲ ਧਿਆਨ ਹੋਵੇ ਤਾਂ ਫਿਰ ਉਹ ਗਾਣੇ ਦਿਮਾਗ 'ਚ ਰਹਿ ਜਾਂਦੇ ਨੇ। ਕਿਉਂਕਿ ਤੁਹਾਨੂੰ ਦੱਸਿਆ ਕਿ ਹਿੰਦੀ ਗਾਣੇ ਇਸ ਤਰ੍ਹਾਂ ਦੇ ਨੇ, ਤੁਹਾਨੂੰ ਬਹੁਤ ਸਪੋਰਟ ਕਰਦੇ ਨੇ। ਜਿਹੜੇ ਬੰਦਿਆਂ ਨੇ ਹਿੰਦੀ ਮੂਵੀਜ਼ ਦੇਖੀਆਂ ਨੇ, ਹਿੰਦੀ ਐਕਟਰਸ ਨਾਲ ਜੁੜੇ ਹੋਏ ਨੇ, ਉਹ ਵੀ ਸਾਨੂੰ ਬਹੁਤ ਲਾਈਫ 'ਚ ਜਦੋਂ ਅਸੀਂ ਇਕੱਲੇ ਹੁੰਦੇ ਬਹੁਤ ਸਪੋਰਟ ਮਿਲਦੀ ਹੈ। ਚਲੋ ਅੱਜ ਇਸ ਦੇ ਨਾਲ ਹੀ ਆਪਾਂ ਅੱਜ ਇੰਨੀ ਹੀ ਗੱਲਬਾਤ ਕਰਦੇ ਹਾਂ। ਅਤੇ ਤੁਸੀਂ ਕਮੈਂਟ ਕਰੋ ਅਤੇ ਦੱਸਿਓ ਜ਼ਰੂਰ ਅੱਜ ਦੀ ਟਾਕ ਆਪਣੀ ਕਿੰਨੀ ਕੁ ਲਾਈਨ 'ਤੇ ਰਹੀ ਹੈ ਜਾਂ ਕਿੰਨਾ ਕੁ ਆਪਾਂ ਆਊਟ ਆਫ ਲਾਈਨ ਚਲੇ ਗਏ ਹਾਂ। ਇਸ ਦੇ ਨਾਲ ਹੀ ਇਜਾਜ਼ਤ ਦਿਓ। ਬਹੁਤ ਬਹੁਤ ਧੰਨਵਾਦ।